ਜੇ ਮੇਰਾ ਚਲਾਨ ਕੱਟ ਜਾਂਦਾ ਮੈਂ ਲਾਇਸੈਂਸ ਦਾ ਤੇ ਤੁਹਾਨੂੰ ਛੱਡ ਕੇ ਜਾਣਾ ਸੀ ਉੱਥੇ 3v2 ਆ ਗਿਆ 3v2 ਮਾਰੀਆਂ ਗੇੜੀਆਂ ਤੁਸੀਂ ਮੰਮੀ ਕਿਵੇਂ ਆ ਕੁੜੀ ਸੋਹਣੀ ਹੈ अगले साल व्याह करवाना मैं ना आ साल व्याह कराओ ए साल मंगनी करनी आ की गल हुई व्याह करना झट मंगनी पट व्याह चड़ैल ਮੈਨੂੰ ਐ ਲੱਗਦਾ ਸੀ ਕਿ ਮੈਨੂੰ ਗਾਲ ਕੱਢੀ ਆ ਹੁਣ ਮੈਨੂੰ ਕੰਪਲੀਮੈਂਟ ਲੱਗਦਾ ਹਾਂ ਚੜੈਲ ਸੋ ਪਲਵਾਨੀ ਗੇੜੀ ਦੇ ਇਸ ਸੈਗਮੈਂਟ ਦੇ ਵਿੱਚ ਅਸੀਂ ਗੇੜੀਆਂ ਮਾਰਨੇ ਆ ਚੰਡੀਗੜ੍ਹ ਦੀਆਂ ਸੋ ਤੁਸੀਂ ਹੰਡੇ ਹੋਏ ਹੋ ਗੇੜੀਆਂ ਦੇ ਕਿਉਂਕਿ ਇੱਥੇ ਹੀ ਤੁਸੀਂ ਬਚਪਨ ਸਾਰਾ ਇੱਥੇ ਕੱਢਿਆ ਸੋ ਕਿੱਥੇ ਕਿੱਥੇ ਗੇੜੀਆਂ ਵੱਜਦੀਆਂ ਹੁੰਦੀਆਂ ਸੀ ਵੈਸੇ ਤਾਂ ਗੇੜੀਆਂ ਵੱਜਦੀਆਂ ਹੁੰਦੀਆਂ ਸੀ ਸਾਡੇ ਸਕੂਲ ਦੇ ਬਾਹਰ ਜੈਨੂਇਨ ਜਿਹੜੀ ਗੱਲ ਆ ਕਿਉਂਕਿ ਮੈਂ ਮੁੰਡੇ ਮਾਰਦੇ ਸੀ ਯੈਸ ਕਿਉਂਕਿ ਮੈਂ ਗਰਲ ਸਕੂਲ ਤੋਂ ਸਕੂਲ ਤੋਂ ਬਾਅਦ ਜਦੋਂ ਮੈਂ 11th 12th 'ਚ ਹੋ ਗਈ ਉਦੋਂ ਮੈਂ ਕਾਮਲ ਕਾਨਵੈਂਟ ਪੜ੍ਹਦੀ ਸੀ ਤਾਂ 8, 9, 10 ਸੈਕਟਰ ਚੰਡੀਗੜ੍ਹ ਗੇੜੀਆਂ ਮਿਲਦੀਆਂ ਸੀ ਅੱਛਾ ਹਾਂ ਉਹੀ ਗੇੜੀ ਰੋਡ ਪੱਕੇ ਵਾਲਾ ਪਰ ਤੁਸੀਂ ਮਾਰੀਆਂ ਗੇੜੀਆਂ ਜਾਂ ਨਹੀਂ ਹਾਂ ਅਸੀਂ ਮਾਰੀਆਂ ਐਕਚੁਅਲੀ ਪਤਾ ਹੈ ਕਿ ਤੁਹਾਨੂੰ ਪੂਰੀ ਦੁਨੀਆ ਨੂੰ ਪਤਾ ਹੈ ਕਿ ਮੇਰਾ ਬੇਸਿਕ ਮੋਟਿਵ ਹਰ ਥਾਂ ਤੇ ਖਾਣਾ ਹੀ ਹੁੰਦਾ ਸੀ ਓਕੇ ਮੇਰਾ ਗੇੜੀ ਦਾ ਵੀ ਬੇਸਿਕ ਮੋਟਿਵ ਖਾਣਾ ਹੀ ਹੁੰਦਾ ਸੀ ਕਿ ਮੈਂ ਬੋਲੂੰਗੀ ਕਿ ਅਸੀਂ ਬਾਹਰ ਜਾ ਰਹੇ ਹਾਂ ਅਤੇ ਅਸੀਂ ਮੇਰੀ ਫੇਵਰੇਟ ਪਲੇਸ 'ਤੇ ਜਾ ਕੇ ਖਾਣਾ ਖਾਊਂਗੇ ਇੱਕ ਕਾਫੀ ਲਵਾਂਗੇ ਤੇ ਫਿਰ ਵਾਪਸ ਆ ਜਾਵਾਂਗੇ ਹੋਰ ਕਰਨਾ ਕੀ ਹੁੰਦਾ ਕਿਹੜੀ ਸੋ ਇੱਥੇ ਕਿੱਥੇ ਕਿੱਥੇ ਤੁਸੀਂ ਖਾਣ ਪੀਣ ਵਾਲੀਆਂ ਜਗ੍ਹਾਵਾਂ ਦੱਸੋ ਆਰ ਦੇ ਸਟਿਲ ਹੈ ਰਿਆ ਹੁਣ ਯਾ ਮੈਂ ਤਾਂ ਹੁਣੇ ਵੀ ਜਾਨੀ ਆ ਅੱਛਾ ਦੇਖੋ ਪਿਕ ਐਂਡ ਮੂਵ ਤੇ ਜਾ ਕੇ ਮੈਂ ਬਟਰ ਚਿਕਨ ਬਟਰ ਨਾਨ ਖਾਂਦੀ ਸੀ ਅੱਜ ਵੀ ਮੈਂ ਉਹੀ ਖਾਨੀ ਆ ਜਦੋਂ ਮੈਨੂੰ ਬਹੁਤ ਚਿੱਤ ਕਰਦਾ ਓਕੇ ਦੈਨ ਗੋਲਡੀਜ਼ ਰੂਟਸ ਤੇ ਜਾ ਕੇ ਮੈਂ ਡੋਨਰ ਕਬਾਬ ਖਾਨੀ ਆ ਓਕੇ ਦੋਵੇਂ ਖਾਣ ਤੋਂ ਬਾਅਦ ਮੈਂ ਉਧਰੋਂ ਹੀ ਮੋਨਿਕਾਸ ਤੋਂ ਚੱਕਦੀ ਆਂ ਆਪਣਾ ਫੇਵਰਿਟ ਕੇਕ ਮਟ ਕੇਕ ਮੈਂ ਉਹ ਖਾਂਦੀ ਆ ਇਹ ਸਾਰਾ ਕੁਝ ਇੱਕੋ ਗੇੜੀ ਚ ਦਿਸ ਵਨ ਮੀਲ ਓਕੇ ਆ ਮੇਰੀ ਵਨ ਮੀਲ ਹੋ ਗਈ ਫਿਰ ਪੂਰੀ ਸੋ ਅੱਜ ਆਪਾਂ ਗੇੜੀ ਤੇ ਕੀ ਖਾ ਰਹੇ ਹਾਂ ਹਾਏ ਭੁੱਖੇ ਨਹੀਂ ਲੱਗੀ ਆ ਜੇ ਹੁਣ ਕੁਝ ਖਿਲਾਇਆ ਨਹੀਂ ਨਾ ਮੇਰੇ ਦਿਮਾਗ 'ਚ ਚੱਲਦਾ ਰਹੂਗਾ ਨਹੀਂ ਬਟ ਅਸੀਂ ਤੁਹਾਨੂੰ ਪੁੱਛਿਆ ਤੁਸੀਂ ਕੀ ਖਾਣਾ ਤੁਸੀਂ ਕਿਹਾ ਮੈਂ ਘਰੋਂ ਲੈ ਕੇ ਆਈ ਹਾਂ ਬੜੇ ਟਾਈਮ ਬਾਅਦ ਐਕਚੁਅਲੀ ਚੰਡੀਗੜ੍ਹ ਆਈ ਹਾਂ ਨਾ ਤਾਂ ਮੰਮੀ ਨੇ ਰਾਜਮਾਂਹ ਚੌਲ ਬਣਾ ਕੇ ਭੇਜੇ ਆ ਅੱਛਾ ਤਾਂ ਫਿਰ ਉਹ ਫੀਲ ਆ ਰਹੀ ਆ ਸੋ ਚੰਡੀਗੜ੍ਹ 'ਚ ਤੁਸੀਂ ਕਿੱਥੇ ਰਹਿੰਦੇ ਹੁੰਦੇ ਸੀ ਮੈਂ ਰਹਿੰਦੀ ਪੰਚਕੁਲੇ ਹਾਂ ਅੱਛਾ ਬਟ ਮੇਰੀ ਮੇਰੇ ਦੋਵੇਂ ਸਕੂਲ ਚੰਡੀਗੜ੍ਹ ਰਹੇ ਨਹੀਂ ਸੈਕਰਡ ਹਾਰਟ ਕਾਮਲ ਕਾਨਵੈਂਟ ਤਾਂ 26 ਸੈਕਟਰ ਤੇ 8 ਸੈਕਟਰ ਪੈਂਦਾ ਨਾ 8-9 ਸੈਕਟਰ ਆਮ ਵੈਰੀ ਬੈਡ ਵਿਦ ਦਿਸ ਕਾਨਵੈਂਟ ਹਾਂ ਨਹੀਂ ਫਿਰ ਕਦੇ ਉਹ ਤੋਂ ਬਾਅਦ ਮਨ ਨਹੀਂ ਕੀਤਾ ਵੀ ਕਾਲਜ ਵੀ ਕਿਉਂਕਿ ਚੰਡੀਗੜ੍ਹ ਇਜ਼ ਅ ਕਾਈਂਡ ਆਫ ਪਲੇਸ ਕਿ ਹਰ ਬੰਦੇ ਦਾ ਇੱਥੇ ਰਹਿਣ ਤੇ ਜੀ ਕਰਦਾ ਮਤਲਬ ਦਿਲ ਲੱਗਦਾ ਨਾ ਜਿਹੜਾ ਵੀ ਬੰਦਾ ਇੱਕ ਵਾਰ ਆ ਜਾਣਾ ਸੋ ਉਹ ਤੋਂ ਬਾਅਦ ਤੁਸੀਂ ਦਿੱਲੀ ਚਲੇ ਗਏ ਜੀਡੀ ਕੀਤਾ ਵੀ ਕਾਲਜ ਵੀ ਇੱਥੋਂ ਹੀ ਕੀਤਾ ਜਾਏ ਪੰਜਾਬ ਯੂਨੀਵਰਸਿਟੀ ਦੀ ਤਾਂ ਰੌਣਕ ਹੀ ਵੱਖਰੀ ਹੁੰਦੀ ਹੈ ਨਹੀਂ ਰੌਣਕ ਵੱਖਰੀ ਹੁੰਦੀ ਹੈ ਬਟ ਮੈਨੂੰ ਐਕਚੁਅਲੀ ਪੰਜਾਬ ਤੋਂ ਬਾਹਰ ਜਾਣਾ ਸੀ ਅੱਛਾ ਆ ਬਚਦਾ ਰਹੋ ਇਹ ਕੀ ਹੈ ਤੁਹਾਡੀ ਬੈਲਟ ਤੇ ਫਿਰ ਤੁਸੀਂ ਮੈਨੂੰ ਕਿਹਾ ਕਿਉਂ ਨਹੀਂ ਬੈਲਟ ਲਾਉਂਦੇ ਮੈਂ ਤਾਂ ਤੁਹਾਨੂੰ ਦੋ ਵਾਰੀ ਕਹਿਣ ਲੱਗੀ ਮੈਂ ਕਿਹਾ ਪਤਾ ਨਹੀਂ ਇਹੋ ਜੀ ਕਿਹੜੀ ਜਗ੍ਹਾ ਸੀ ਅੱਛਾ ਓਕੇ ਮੈਂ ਦੁਬਾਰਾ ਘੁਮਾ ਲੈ ਨਹੀਂ ਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਤੁਸੀਂ ਹੁਣੇ ਮੇਰਾ ਆਪਣਾ ਚਲਾਨ ਕਲਾਣਾ ਸੀ ਮੇਰਾ ਨਹੀਂ ਸੀ ਕਰਾਣਾ ਜੇ ਮੇਰਾ ਚਲਾਨ ਕੱਟ ਜਾਂਦਾ ਮੈਂ ਲਾਇਸੈਂਸ ਦਾ ਤੇ ਤੁਹਾਨੂੰ ਛੱਡ ਕੇ ਜਾਣਾ ਸੀ ਉੱਥੇ ਫਿਰ ਮੈਨੂੰ ਨਾ ਐਕਚੁਅਲੀ ਹਮੇਸ਼ਾ ਆਹੀ ਸੀ ਕਿ ਮੈਂ ਕਾਲਜ ਦਿੱਲੀ ਤੋਂ ਕਰਨਾ ਅੱਛਾ ਬਸ ਆ ਮੇਰੇ ਦਿਮਾਗ 'ਚ ਗੱਲ ਬੈਠੀ ਹੋਈ ਸੀ ਕਿ ਮੈਂ ਕਾਲਜ ਦਿੱਲੀ ਤੋਂ ਕਰਨਾ ਤਾਂ ਇਸ ਕਰਕੇ ਮੈਂ ਜਿੰਨੀ ਵੀ ਮਿਹਨਤ ਕੀਤੀ ਉਹ ਮੈਂ ਸਿਰਫ 11th 12th 'ਚ ਜਾ ਕੇ ਪੜ੍ਹੀ ਹਾਂ ਮੈਂ 10th ਤੱਕ ਤਾਂ ਮੈਂ ਜਮਾਂ ਹੀ ਬਸ ਪਾਸ ਹੀ ਹੁੰਦੀ ਸੀ ਅੱਛਾ ਉਹਦੇ ਬਾਅਦ ਮੈਂ ਪੜ੍ਹੀ ਹਾਂ ਕਿਉਂਕਿ ਮੈਨੂੰ ਪਤਾ ਲੱਗ ਗਿਆ ਸੀ ਕਿ ਆਹ ਨੰਬਰ ਆ ਤਾਂ ਦਿੱਲੀ ਐਡਮਿਸ਼ਨ ਬਟ ਨੰਬਰਾਂ ਤੋਂ ਤਾਂ ਫਿਰ ਵੀ ਨਹੀਂ ਤੁਹਾਨੂੰ ਮਿਲਿਆ ਨਾ ਐਡਮਿਸ਼ਨ ਬਟ 91% ਤੇ ਨਹੀਂ ਮਿਲਿਆ ਕੁੜੀ ਨੂੰ ਹੱਦ ਹੀ ਹੋ ਗਈ ਬਾਈ ਗੋਡ ਤੁਹਾਨੂੰ ਪਹਿਲਾਂ ਤੋਂ ਸਾਰੀ ਲਾਈਕ ਤੁਸੀਂ ਕਾਫੀ ਅਵੇਅਰ ਸੀ ਮਤਲਬ ਪਹਿਲਾਂ ਤੋਂ ਹੀ ਇਨ ਟਰਮਸ ਆਫ ਕੀ ਆਨ ਇੱਕ ਤੇ ਐਡਮਿਸ਼ਨ ਦਾ ਇਦਾਂ ਇਦਾਂ ਨਹੀਂ ਮੈਨੂੰ ਅਵੇਅਰ ਨਹੀਂ ਸੀ ਉਹ ਨਾ ਗੱਲ ਜਿਵੇਂ ਹੁੰਦੀ ਹੈ ਨਾ ਕਿ ਯਾਰ ਮੈਨੂੰ ਐਂ ਲੱਗ ਰਿਹਾ ਸੀ ਕਿ ਮੈਂ ਵਰਲਡ ਨਹੀਂ ਐਕਸਪਲੋਰ ਕਰੂੰਗੀ ਜੇ ਮੈਂ ਇੱਥੇ ਰਹਿ ਗਈ ਤਾਂ ਅੱਛਾ ਲਾਈਕ ਆਈ ਵਿਲ ਲਾਈਕ ਸਾਰੇ ਮਤਲਬ ਮੈਂ ਘਰ 'ਚ ਰਹਿ ਜੂੰਗੀ ਮੈਂ ਉਹੀ ਚਾਰ ਚੀਜ਼ਾਂ ਕਰੂੰਗੀ ਜਿਹੜੀ ਮੈਂ ਹਜੇ ਤੱਕ ਕਰਦੀ ਆਈ ਹਾਂ ਮਤਲਬ ਮੈਂ ਇਹ ਤੋਂ ਅੱਗੇ ਨਹੀਂ ਜਾਵਾਂਗੀ ਤਾਂ ਉਸ ਕਰਕੇ ਮੈਨੂੰ ਲੱਗਦਾ ਕਿ ਯੂ ਨੋ ਵੈਨ ਯੂ ਗੋ ਆਊਟ ਆਫ ਦਾ ਹਾਊਸ ਇੱਕ ਵਾਰੀ ਤੁਹਾਨੂੰ ਇੱਕ ਨਵੀਂ ਦੁਨੀਆ ਜੀ ਮਿਲਦੀ ਉਹ ਤਾਂ ਹੈ ਹੀ ਤਾਂ ਉਹ ਦੁਨੀਆ ਐਕਸਪਲੋਰ ਕਰਨ ਲਈ ਮੈਨੂੰ ਸੀਗਾ ਕਿ ਮੈਂ ਦਿੱਲੀ ਜਾਵਾਂ ਸੋ ਉੱਥੇ ਤੁਸੀਂ ਦਿੱਲੀ ਫਿਰ ਕਿੱਥੇ ਹੋਸਟਲ ਪੀਜੀ 'ਚ ਰਹਿੰਦੇ ਸੀ ਮਾਸੀ ਨਹੀਂ ਨਹੀਂ ਮੈਂ ਪੀਜੀ ਰਹਿੰਦੀ ਸੀ ਮਾਸੀ ਵੀ ਤੁਹਾਡੀ ਉੱਥੇ ਸੀ ਨਾ ਮੇਰੀ ਮਾਸੀਆਂ ਬਹੁਤੀਆਂ ਨੇ ਉੱਥੇ
ਬਟ ਨਾਰਥ ਕੈਂਪਸ ਸੀਗਾ ਨਾ ਤਾਂ ਮੈਂ ਕਾਲਜ ਤੋਂ ਮੇਰਾ ਹੋਸਟਲ ਕੀ 5 ਮਿੰਟ ਵਾਕਿੰਗ ਸੀਗਾ ਤਾਂ ਮੈਂ ਉੱਥੇ ਰਹਿੰਦੀ ਸੀ ਐਂਡ ਆਈ ਥਿੰਕ ਮਸਤੀ ਵੀ ਤਾਂ ਹੀ ਹੁੰਦੀ ਹੈ ਜੇ ਬੰਦਾ ਹੋਸਟਲ ਚ ਰਹੇ ਐਕਚੁਅਲੀ ਮੇਰਾ ਚਾਹ ਉਹੀ ਸੀ ਐਨਾ ਕਿ ਹੋਸਟਲ ਹੋਸਟਲ ਚ ਰਵਾਂ ਉਹ ਵਾਲੀ ਜ਼ਿੰਦਗੀ ਜੋੜਾਂ ਉਹ ਬਾਅਦ ਚ ਕਦੇ ਦੁਬਾਰਾ ਨਹੀਂ ਆਉਂਦਾ ਕਦੇ ਲਾਈਫ ਚ ਨਹੀਂ ਆਉਣਾ ਆਹੀ ਇੱਕ ਟਾਈਮ ਹੁੰਦਾ ਬਸ ਸੋ ਜਦੋਂ ਸਿੱਧਾ ਕਿ ਹਾਂਜੀ ਸਿੱਧਾ ਸਿੱਧਾ ਸੋ ਜਦੋਂ ਉੱਥੇ ਚੰਡੀਗੜ੍ਹ 'ਚ ਬੱਤੀਆਂ ਬਹੁਤ ਆਉਂਦੀਆਂ ਰੁਕਣਾ ਵੀ ਪੈਂਦਾ ਅਤੇ ਗੋਲ ਚੱਕਰ ਵੀ ਤੁਸੀਂ ਤੁਹਾਨੂੰ ਪਸੰਦ ਹੈ ਮਤਲਬ ਯੂ ਲਾਈਕ ਗੋਲ ਚੱਕਰ ਵਾਲਾ ਡਰਾਈਵਿੰਗ ਮਤਲਬ ਬਹੁਤੇ ਲੋਕਾਂ ਨੂੰ ਚੰਡੀਗੜ੍ਹ ਦੀ ਆਹ ਚੀਜ਼ ਚੰਗੀ ਨਹੀਂ ਲੱਗਦੀ ਕਿ ਗੋਲ ਚੱਕਰ ਬੈਟਰ ਲੱਗਦੇ ਪਤਾ ਹੈ ਕਿਉਂਕਿ ਰੈੱਡ ਲਾਈਟ 'ਤੇ ਤਾਂ ਬਸ ਖੜ੍ਹੇ ਰਹਿਣਾ ਪੈਂਦਾ ਨਾ ਤਾਂ ਬੋਰ ਹੋ ਜਾਂਦਾ ਬੰਦਾ ਨਹੀਂ ਪਰ ਗੋਲ ਚੱਕਰਾਂ 'ਤੇ ਵੀ ਹੁਣ ਰੈੱਡ ਲਾਈਟਾਂ ਹੋਣ ਲੱਗੀਆਂ ਹਾਂ ਬਸ ਬਹੁਤੀਆਂ ਗੋਲ ਚੱਕਰ ਸਾਰੇ ਗੋਲ ਚੱਕਰਾਂ 'ਤੇ ਨਹੀਂ ਕੁਛ ਕੁਛ ਗੋਲ ਚੱਕਰਾਂ 'ਤੇ ਪਰ ਮੈਨੂੰ ਗੋਲ ਚੱਕਰ 'ਤੇ ਬੜੀ ਕਨਫਿਊਜ਼ਨ ਹੁੰਦੀ ਪਤਾ ਹੀ ਨਹੀਂ ਚੱਲਦਾ ਕਿਹੜੀ ਗੱਡੀ ਨੇ ਕਿੱਧਰ ਜਾਣਾ ਕਿਹੜੀ ਨੇ ਕਿੱਧਰ ਜਾਣਾ ਥੋੜ੍ਹੇ ਬਹੁਤ ਰਸਤੇ ਮੈਨੂੰ ਯਾਦ ਨੇ ਪਰ ਹੁਣ ਤਾਂ ਮੈਪਸ ਆ ਗਏ ਪਹਿਲਾਂ ਕਨਫਿਊਜ਼ਨ ਹੁੰਦੀ ਸੀ ਨਹੀਂ ਨਹੀਂ ਆਪਾਂ ਨੂੰ ਤਾਂ ਰਸਤੇ ਪਤਾ ਹੁੰਦੇ ਆ ਮਤਲਬ ਸਾਨੂੰ ਇਹ ਨਹੀਂ ਪਤਾ ਚੱਲਦਾ ਵੀ ਦੂਜੀ ਗੱਡੀ ਨੇ ਕਿੱਧਰ ਉਹ ਇੱਧਰ ਨੂੰ ਇੰਡੀਕੇਟਰ ਨਹੀਂ ਦਿੰਦੇ ਸਾਰੇ ਉਹ ਇੱਧਰ ਵੱਜਣ ਦੀ ਇੱਧਰ ਵੱਜਣ ਦੀ ਹੁੰਦੀ ਹੈ ਇੰਡੀਕੇਟਰ ਨਹੀਂ ਦਿੰਦੇ ਸਾਰੇ ਮੈਂ ਤਾਂ ਹਮੇਸ਼ਾ ਇੰਡੀਕੇਟਰ ਦਿੰਦੀ ਹਾਂ ਕਿ ਮੈਂ ਕਿਸ ਪਾਸੇ ਜਾਵਾਂ ਪਰ ਸਾਰੇ ਸਿਆਣੇ ਨਹੀਂ ਨਾ ਹੁੰਦੇ ਯੈਸ ਆਈ ਐਗਰੀ ਮਿਸ ਚੁੜੈਲ ਇਜ਼ ਟੂ ਸਮਾਰਟ ਆਈ ਐਮ ਅ ਵੈਰੀ ਸਮਾਰਟ ਚੁੜੈਲ ਜੇ ਗਿੱਪੀ ਤੋਂ ਪੁੱਛਦੇ ਉਹਨਾਂ ਨੇ ਕਿਹਾ ਸੀ ਨਲੈਕ ਚੁੜੈਲ ਨੋਰਮਲੀ ਚੁੜੈਲਾਂ ਆਪਾਂ ਫਿਲਮਾਂ ਟੀਵੀ ਯੂ ਨੋ ਉਹਦੇ 'ਚ ਹੀ ਦੇਖੀਆਂ ਹੋਈਆਂ ਕਦੀ ਇੱਦਾਂ ਐਕਸਪੀਰੀਅੰਸ ਤਾਂ ਕਿਸੇ ਨੇ ਵੀ ਨਹੀਂ ਕੀਤੀ ਹੁੰਦੀ ਚੁੜੈਲ ਨਹੀਂ ਐਕਸਪੀਰੀਅੰਸ ਕੀਤੀ ਮੈਂ ਵੀ ਮੈਂ ਉਹ ਸਪਿਰਿਟ ਸਪਿਰਿਟ ਬੁਲਾਉਂਦੀ ਹੁੰਦੀ ਸੀ ਮੈਂ ਬਚਪਨ 'ਚ ਬਹੁਤ ਕਿੱਦਾਂ ਕਿੱਦਾਂ ਉਹ ਪੇਪਰ 'ਤੇ ਨਹੀਂ ਕਰਦੇ ਏ ਬੀ ਸੀ ਡੀ 1 2 3 ਅਤੇ ਯੈਸ ਨੂੰ ਅਤੇ ਕੋਇਨ ਰੱਖਦੇ ਆ ਤਾਂ ਕੋਇਨ 'ਤੇ ਉੱਤੇ ਉਂਗਲ ਰੱਖ ਕੇ ਚਲਾਉਂਦੇ ਆ ਕੋਇਨ ਜਵਾਬ ਮੰਗ ਲੈਂਦੇ ਓਹਦੇ ਤੋਂ ਕਿ ਤੁਹਾਨੂੰ ਪੱਕੀ ਗੱਲ ਹੋ ਜਾਂਦੀ ਹੈ ਕਿ ਯਾਰ ਉਹ ਜਵਾਬ ਤਾਂ ਮੈਨੂੰ ਵੀ ਨੀ ਪਤਾ ਤੁਹਾਨੂੰ ਵੀ ਨੀ ਪਤਾ ਜਿਹੜੇ ਜਿਹਦਾ ਸਿੱਕੇ ਦੇ ਹੱਥ ਹੈ ਸਪੋਜ਼ ਕਰੋ ਅੱਜ ਤੁਸੀਂ ਤੇ ਮੈਂ ਬਹਿ ਗਏ ਅਸੀਂ ਪੁੱਛਿਆ ਕਿ ਸਰਗੁਣ ਨੇ ਪਰਸੋਂ ਸਵੇਰੇ ਕੀ ਪਾਇਆ ਸੀ ਯਾਰ ਰਵੀ ਹੁਣੇ ਕੀ ਪਾ ਕੇ ਬੈਠਾ ਮੁੰਬਈ ਤੁਸੀਂ ਨਹੀਂ ਦੱਸ ਸਕਦੇ ਮੈਨੂੰ ਵੀ ਨਹੀਂ ਪਤਾ ਤੁਹਾਨੂੰ ਵੀ ਨਹੀਂ ਪਤਾ ਉਹੋ ਜਿਹੀਆਂ ਗੱਲਾਂ ਦੇ ਜਵਾਬ ਆ ਜਾਂਦੇ ਫਿਰ ਪਤਾ ਲੱਗਦਾ ਸੋਚਿਓ ਕੋਈ ਆ ਗਿਆ ਫਿਰ ਆਏ ਆਪਾਂ ਟਾਈਮ ਪਾਸ ਕਰਕੇ 2-3 ਸਵਾਲ ਪੁੱਛ ਕੇ ਭੇਜ ਦਿੰਦੇ ਉਦਾਂ ਕਦੇ ਥੋੜ੍ਹੇ ਟੱਕਰੇ ਹੋਏ ਨੇ ਕਿਸੇ ਸਪਿਰਿਟ ਦੇ ਨਾਲ ਮਤਲਬ ਹਾਂ ਮੈਨੂੰ ਫੀਲਿੰਗ ਤਾਂ ਬਹੁਤ ਆਉਂਦੀ ਹੈ ਪਤਾ ਨਹੀਂ ਮੈਨੂੰ ਮੇਰਾ ਸ਼ਾਇਦ ਦਿਮਾਗ ਖਰਾਬ ਹੈ ਤੇ ਗਿੱਪੀ ਨੇ ਸਾਨੂੰ ਐਕਚੁਅਲੀ ਇਸ ਫਿਲਮ 'ਚ ਡਰਾਇਆ ਵੀ ਬਹੁਤ ਜਿਹੜੇ ਹੋਟਲ 'ਚ ਅਸੀਂ ਰਹਿੰਦੇ ਸੀ ਨਾ ਉੱਥੇ ਉਹਨਾਂ ਦਾ ਇੱਕ ਦੋਸਤ ਆ ਕੇ ਰਿਹਾ ਆਪਾਂ ਇੱਕ ਵਾਰੀ ਸਾਡੀ ਸ਼ੂਟ ਚੱਲੀ ਸਵੇਰੇ 4 ਵਜੇ ਤੱਕ ਆਪਾਂ 4 ਵਜੇ ਵਾਪਸ ਆਏ ਉਹ ਥੱਲੇ ਬੈਠਾ ਆ ਰਿਸੈਪਸ਼ਨ 'ਤੇ ਅੱਛਾ 4 ਵਜੇ ਥੱਲੇ ਕਿਉਂ ਬੈਠਾ ਬੰਦਾ ਹੈ ਨਾ ਕਰਕੇ ਮੈਂ ਚੱਲੀ ਅਗਲੇ ਸਵੇਰੇ ਮੈਨੂੰ ਪਤਾ ਲੱਗਿਆ ਕਿ ਉਹ ਡਰ ਦੇ ਮਾਰੇ ਬਾਹਰ ਬੈਠਾ ਸੀ ਕਿ ਉਹਨੂੰ ਕਮਰੇ 'ਚੋਂ ਕਿਸੇ ਨੇ ਆਏ ਚੱਕ ਕੇ ਬਾਹਰ ਮਾਰਿਆ ਕਿ ਮਤਲਬ ਪਹਿਲਾਂ ਉਹਨੂੰ ਲੱਗਿਆ ਕਿ ਕੋਈ ਉਹਦੀ ਛੱਤ 'ਤੇ ਆ ਕੇ ਪੈ ਗਿਆ ਸੀਰੀਅਸਲੀ ਹਾਂ ਤਾਂ ਫਿਰ ਉਹਨੂੰ ਕੁਝ ਸਮਝ ਨਹੀਂ ਆਇਆ ਫਿਰ ਉਹ ਉੱਠਿਆ ਫਿਰ ਉਹਨੂੰ ਕਿਸੇ ਨੇ ਕਰਕੇ ਮਤਲਬ ਉਹਨੂੰ ਆਏ ਲੱਗਿਆ ਕਿ ਕਿਸੇ ਨੇ ਉਂਗਲ ਜੀ ਦਿਖਾਈ ਕਿ ਬਾਹਰ ਹੋ ਜਾ ਫਿਰ ਉਹ ਬਾਹਰ ਹੋ ਗਿਆ ਤਾਂ ਉਹ ਬਹੁਤ ਮਤਲਬ ਉਹ ਕਾਫੀ ਡਰਿਆ ਹੋਇਆ ਗਿੱਪੀ ਜੀ ਦੇ ਕਿਸੇ ਹੋਰ ਕੰਮ ਲਈ ਆਇਆ ਸੀ ਉਹ ਅਗਲੇ ਦਿਨ ਸਵੇਰੇ ਨਿਕਲ ਗਿਆ ਮਤਲਬ ਸੱਚੀ ਚੀਜ਼ ਸੈੱਟ ਤੇ ਹੋਈ ਹੈ ਤੇ ਉਸ ਦਿਨ ਤੋਂ ਬਾਅਦ ਆਪਾਂ ਹੋਟਲ 'ਚ ਜਦੋਂ ਰਹਿ ਰਹੇ ਸੀ ਓਕੇ ਤੇ ਮੈਂ ਰੂਪੀ ਤੇ ਜਿਹੜੀ ਮੇਰੀ ਮੇਕਅਪ ਆਰਟਿਸਟ ਸਾਂਝ ਅਸੀਂ ਸਾਰੇ ਇੱਕੋ ਹੀ ਕਮਰੇ 'ਚ ਸੋਏ ਅਸੀਂ ਆ ਅਸੀਂ ਨਹੀਂ ਰਹਿ ਸਕਦੇ ਅਲੱਗ ਅਲੱਗ ਕਮਰਿਆਂ 'ਚ ਸਾਨੂੰ ਨਹੀਂ ਰਹਿਣਾ ਇਕੱਲੇ ਅਸੀਂ ਇਕੱਠੇ ਹੀ ਰਵਾਂਗੇ ਜੇ ਰੂਪੀ ਨੂੰ ਬਾਏ ਚਾਂਸ ਆਏ ਲੱਗੇ ਕਿ ਉਹਨੂੰ ਆਪਦੇ ਕਮਰੇ 'ਚੋਂ ਕੋਈ ਚੱਕਣ ਵੀ ਜਾਣਾ ਰੂਪੀ ਤਾਂ ਸ਼ਾਇਦ ਛੇਤੀ ਡਰ ਜਾਂਦੇ ਹਾਂ ਤੇ ਆਪਾਂ ਨਾਲੇ ਜਾਂਦੇ ਸੀ ਸਾਰੇ ਕਿ ਆਪਾਂ ਜਾ ਕੇ ਚੱਕ ਕੇ ਵਾਪਸ ਆਉਂਗੇ 3v2 ਆ ਗਿਆ 3v2 ਵਾਲੀਆਂ ਕਿਹੜੀਆਂ ਤੁਸੀਂ ਇੱਥੇ ਮੈਂ ਨਿਕ ਬੇਕਰ ਜਾਂਦੀ ਹੁੰਦੀ ਹਾਂ ਮੇਰੀ ਕਾਫੀ ਆ ਇੱਕ ਪੈਟ ਕਾਫੀ ਆ ਓਕੇ ਉਹਨਾਂ ਨੂੰ ਜਾ ਕੇ ਕਹੋਗੇ ਸਰਗੁਣ ਵਾਲੀ ਕਾਫੀ ਉਹ ਦੇ ਦੇਣਗੇ ਨਹੀਂ ਜਦੋਂ ਤੁਸੀਂ ਰਹਿੰਦੇ ਹੁੰਦੇ ਸੀ ਚੰਡੀਗੜ੍ਹ ਲਾਈਕ ਬੈਕ ਇਨ ਦੋਸ ਡੇਸ ਉਦੋਂ ਵੀ 3v2 ਮਸ਼ਹੂਰ ਸੀ ਨਹੀਂ ਉਦੋਂ ਮਸ਼ਹੂਰ ਸੀ 3v2 ਹੈ 3v2 ਮਸ਼ਹੂਰ ਇਨ ਦਾ ਸੈਂਸ ਕਿ ਗੇੜੀ ਬਟ ਜਿਵੇਂ ਆਈ ਥਿੰਕ ਸਭ ਤੋਂ ਵੱਡਾ ਗੇੜੀ ਸਪੋਟ ਤਾਂ ਆਹੀ ਹੈ ਨਾ ਮੋਹਾਲੀ ਦਾ ਬਟ ਅਸੀਂ ਮੋਹਾਲੀ ਨਹੀਂ ਆਉਂਦੇ ਸੀ ਗੇੜੀ ਸਿਰ ਚੰਡੀਗੜ੍ਹ ਹਾਂ ਮੋਹਾਲੀ ਵਾਲੇ ਨੂੰ ਚੰਡੀਗੜ੍ਹ ਨਹੀਂ ਪਸੰਦ ਆਉਂਦਾ ਨਹੀਂ ਆਪਾਂ ਚੰਡੀ ਮਤਲਬ ਆਪ ਕੀ 11th 12th ਤੇ ਜਾ ਸੀਗੇ ਅਸੀਂ ਕਿੰਨੀ ਕੁ ਗੇੜੀਆਂ ਮਾਰ ਸਕਦੇ ਸੀ ਓਏ ਇੰਨੀ ਕੁ ਕਦੇ 2 ਵਾਰੀ ਸਾਲ 'ਚ ਵੱਜ ਜਾਂਦੀ ਅਸੀਂ ਕਿਹੜੀਆਂ ਆਪਾਂ ਬਹੁਤ ਗੇੜੀਆਂ ਇੰਨਾ ਤਾਂ ਪਰਮਿਸ਼ਨ ਹੀ ਨਹੀਂ ਮਿਲਦੀ ਸੀ ਟਿਊਸ਼ਨਾਂ ਤੋਂ ਕਿਤੇ ਟਾਈਮ ਮਿਲਦਾ ਸੀ ਅੱਛਾ ਤੁਸੀਂ ਟਿਊਸ਼ਨ ਵੀ ਲੈਂਦੇ ਸੀ ਕਿੰਨੀ ਟਿਊਸ਼ਨ ਲਈ ਹੈ ਮਤਲਬ ਸਾਰੇ ਸਬਜੈਕਟਸ ਦੀ ਕੋਈ ਵੀ ਸਬਜੈਕਟ ਦੀ ਮੈਨੂੰ ਉਹ ਬੱਚੇ ਬਿਲਕੁਲ ਨਹੀਂ ਸਨ ਪਸੰਦ ਜੋ ਟਿਊਸ਼ਨ ਲੈਂਦੇ ਹੁੰਦੇ ਸੀ ਟਿਊਸ਼ਨ ਤੋਂ ਬਿਨਾਂ ਕਰੋ ਕੀ ਮੈਨੂੰ ਲੱਗਦਾ ਸੀ ਘੱਟੋ ਘੱਟ ਜਦੋਂ ਟਿਊਸ਼ਨ 'ਚ ਜਾਂਦੇ ਹੋ ਤਾਂ ਮਤਲਬ ਕਿਸੇ ਦੇ ਨਾਲ ਗੱਲਬਾਤ ਹੁੰਦੀ ਹੈ ਕੋਈ ਗੱਲ ਆਉਂਦੀ ਹੈ ਫਨ ਹੀ ਬਹੁਤ ਆਉਂਦਾ ਸੀ ਅੱਛਾ ਟਿਊਸ਼ਨ ਦੇ ਵਿੱਚ ਮੈਂ ਤਾਂ ਕਿਤੇ ਵੀ ਪੜ੍ਹਨ ਨਹੀਂ ਜਾਂਦੀ ਸੀ ਮੈਨੂੰ ਲੱਗਦਾ ਮੈਂ 10 ਤਰੀ ਮੈਂ ਸਿਰਫ 11th 12th ਪੜ੍ਹੀ ਹਾਂ ਉਸ ਤੋਂ ਪਹਿਲਾਂ ਤਾਂ ਬਸ ਮੈਂ ਪਾਸ ਹੀ ਕੀਤਾ ਟਿਊਸ਼ਨ ਵਿੱਚ ਥੋੜੀ ਇੰਡੀਪੈਂਡੈਂਸ ਮਿਲ ਜਾਂਦੀ ਜ਼ਿਆਦਾ
ਤੇ ਬੰਦਾ ਫਿਰ ਜਿੱਧਰ ਮਰਜੀ। ਤੁਸੀਂ ਕਿੱਥੇ ਰਹਿੰਦੇ ਹੋ? ਇੱਥੇ ਨਹੀਂ ਰਹਿੰਦੇ? ਮੈਂ ਮੋਹਾਲੀ ਰਹਿੰਦਾ, ਸੈਕਟਰ 89। ਤੁਸੀਂ ਵੀ ਇੱਥੇ ਤੇ ਪਹਿਲੇ ਹੋਏ ਹੋ? ਨਹੀਂ ਨਹੀਂ, ਚਲੋ ਗੈਸ ਕਰੋ ਤੁਸੀਂ ਮੈਂ ਕਿੱਥੋਂ ਦਾ। ਮੇਰੀ ਗੱਲਬਾਤ ਕਿੱਥੇ ਆ? ਸਿੱਧਾ? ਹਾਂ ਜਾਣਾ ਸਿੱਧਾ ਜੀ, ਹਜੇ ਤਾਂ ਸਿੱਧੇ ਜਾਣਾ। ਸਾਡੀ ਗੱਲਬਾਤ ਕਿੱਥੋਂ ਦੀ ਆ? ਥੋੜਾ ਜਿਹਾ ਬੋਲੀ। ਨਹੀਂ ਹੁਣ ਤੁਸੀਂ ਮੈਨੂੰ ਪਹਿਲੀ ਵਾਰ ਪਹਿਲਾਂ ਕਦੇ ਬੋਲਦੇ ਨਹੀਂ ਦੇਖਿਆ। ਜਲੰਧਰ। ਚਲੋ ਤੁਹਾਨੂੰ ਹਿੰਟ ਦੇ ਦੇਣਾ ਵੀ ਪੰਜਾਬ ਨਹੀਂ ਹੈਗਾ। ਤੁਸੀਂ ਪੰਜਾਬ ਤੋਂ ਨਹੀਂ? ਨਹੀਂ। ਦਿੱਲੀ? ਨਹੀਂ, ਦਿੱਲੀ ਮੈਂ ਰਿਹਾ, ਮੇਰਾ ਕਾਲਜ ਵਗੈਰਾ ਉੱਥੇ। ਹਾਂ ਪਰ ਦਿੱਲੀ ਤਾਂ ਲੱਗਦੇ ਨਹੀਂ ਤੁਸੀਂ। ਦਿੱਲੀ ਨਹੀਂ, ਫਿਰ ਮੈਂ ਹੁਣ ਇੱਥੇ ਆ ਗਿਆ, ਇੱਥੋਂ ਤਾਂ ਹੋ ਗਿਆ ਨਾ। ਕਿੱਧਰ ਸੀ ਉਹ ਦੱਸ ਤਾ, ਮੈਨੂੰ ਨਹੀਂ ਪਤਾ। ਹਰਿਆਣੇ ਦੇ। ਹਾਂ ਕਿੱਧਰੋਂ? ਗੈਸ ਕਰੋ ਹਰਿਆਣੇ 'ਚ ਪੰਜਾਬੀ ਕਿਹੜੇ ਏਰੀਆ 'ਚ ਰਹਿੰਦੇ ਆ? ਇਹਨਾਂ ਇਹ ਤਾਂ ਪਤਾ ਹੋਣਾ ਚਾਹੀਦਾ। ਸਿਰਸਾ? ਨੋ। ਸਿਰਸੇ ਰਹਿੰਦੇ ਆ? ਸਿਰਸੇ ਰਹਿੰਦੇ, ਫਟੋਨੇ ਨਹੀਂ ਰਹਿੰਦੇ, ਪਰ ਜਿੱਥੋਂ ਮੈਂ ਵਾਂ ਉੱਥੇ ਸਭ ਤੋਂ ਜ਼ਿਆਦਾ ਰਹਿੰਦੇ ਆ। ਮੈਨੂੰ ਨਹੀਂ ਪਤਾ ਕਿੱਥੋਂ ਸਭ ਤੋਂ ਜ਼ਿਆਦਾ ਰਹਿੰਦੇ ਆ, ਪਰ ਇਹ ਗੱਲ ਮੈਨੂੰ ਦੱਸ ਦਿਓ, ਮੈਨੂੰ ਪਤਾ ਲੱਗ ਜਾਊ। ਤਿੰਨ ਚਾਰ ਜਗ੍ਹਾ ਦੱਸੋ ਨਾ ਤੁਸੀਂ, ਜਾ ਕੇ ਪ੍ਰਮੋਸ਼ਨ ਕਰ ਦੂੰਗੇ। ਓਕੇ, ਫਿਰ ਤੂੰ ਸਾਡੇ ਪਿੰਡ ਕਰਿਆ ਜੇ ਪ੍ਰਮੋਸ਼ਨ। ਕਿਹੜੀ ਹੈ, ਕਿਹੜਾ ਪਿੰਡ ਆ? ਕਰਨਾਲ ਹੈ ਵੈਸੇ ਸਾਡਾ। ਕਰਨਾਲ? ਫਿਰ ਐਂ ਕਹਿਣਾ ਸੀ ਨਾ, ਜਿਹੜੇ ਦਿੱਲੀ ਦੇ ਰਸਤੇ 'ਚ ਤੁਸੀਂ ਰੁਕ ਕੇ ਜਿੱਥੇ ਖਾਂਦੇ ਹੋ। ਏਦਾਂ ਨਹੀਂ ਹੁੰਦਾ ਨਾ, ਪਰ ਸਭ ਤੋਂ ਜ਼ਿਆਦਾ ਪੰਜਾਬੀ ਉੱਥੇ ਰਹਿੰਦੇ। ਪਰ ਮੈਨੂੰ ਕਰਨਾਲ ਪਤਾ, ਸਿਰਫ ਐਂ ਪਤਾ ਕਿਉਂਕਿ ਉੱਥੇ ਰੁਕ ਕੇ ਅਸੀਂ ਖਾਣਾ ਚਾਹੁੰਦੇ ਸੀ ਨਾ। ਦਿੱਲੀ ਸਾਰਿਆਂ ਨੂੰ ਪਤਾ ਸੀ ਕਿ ਕਰਨਾਲ ਰੁਕਣਾ। ਦਿੱਲੀ ਇਜ਼ ਕਰਨਾਲ ਮਿਡ ਪੁਆਇੰਟ ਹੈ ਬੇਸਿਕਲੀ। ਹਾਂ ਮਿਡ ਪੁਆਇੰਟ, ਚੰਡੀਗੜ੍ਹ ਤੇ ਦਿੱਲੀ ਦਾ ਸਟ੍ਰੀਟ ਲਾਈਨ ਦੇ ਵਿੱਚ ਆਉਂਦਾ ਬਿਲਕੁਲ। ਸ਼ਾਫਟ, ਛੋਟੇ ਛੋਟੇ ਜਿਹੜੇ ਤੁਹਾਡੇ ਪਾਰਟਸ ਲੱਗਦੇ ਆ ਗੱਡੀਆਂ 'ਚ, ਰੇਸਿੰਗ ਕਾਰਸ 'ਚ, ਟਰੈਕਟਰਸ 'ਚ, ਟਰੱਕਸ 'ਚ, ਉਹ ਬਣਾਉਂਦੇ ਆ ਮੇਰੇ ਡੈਡ। ਹੁਣ ਵੀ ਉਹਨਾਂ ਦਾ ਉਹੀ ਚੱਲਦਾ? ਹਾਂਜੀ, ਮੇਰੇ ਬ੍ਰਦਰ ਵੀ ਉਹੀ ਕਰਦੇ ਆ। ਤਾਂ ਤੁਸੀਂ ਵੀ ਸ਼ਾਇਦ? ਮੈਨੂੰ ਲੱਗਿਆ ਆਹੀ ਕੰਮ ਹੁੰਦਾ। ਐਕਟਿੰਗ ਤਾਂ ਇੰਨੀ ਦੂਰ ਲੱਗਦਾ ਸੀ ਕਿਉਂਕਿ ਕਦੇ ਕੋਈ ਘਰੋਂ ਮਤਲਬ ਕਿਸੇ ਨੇ ਕੀਤੀ ਨਹੀਂ, ਕੋਈ ਇੰਡਸਟਰੀ 'ਚ ਨਹੀਂ, ਤਾਂ ਇੰਨਾ ਫਾਰ ਅਵੇ ਥੋਟ ਸੀ, ਤਾਂ ਉਦੋਂ ਤਾਂ ਬਹੁਤ ਹੀ ਫਾਰ ਅਵੇ ਸੀ। ਹੁਣ ਤਾਂ ਲੋਕਾਂ ਨੂੰ ਬਹੁਤ ਐਕਸੈਸਿਬਲ ਲੱਗਦਾ ਹੈ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਕਾਸਟਿੰਗ ਦਾ। ਹੁਣ ਤਾਂ ਸਾਰੀ ਐਕਟਿੰਗ ਹੀ ਕਰ ਰਹੇ ਹਨ, ਸੋਸ਼ਲ ਮੀਡੀਆ ਸਾਰੀ ਐਕਟਿੰਗ ਹੀ ਕਰ ਰਹੇ ਹਾਂ। ਹਾਂ ਤਾਂ ਫਿਰ ਹੁਣ ਕਲੋਜ਼ਰ ਥੋਟ ਲੱਗਦਾ, ਉਦੋਂ ਤਾਂ ਲੱਗਦਾ ਸੀ ਆਹ ਥੋੜੀ ਨਾ ਕੋਈ ਚੀਜ਼ ਆ ਜਿਹੜੀ ਕੋਈ ਕਰ ਸਕਦਾ। ਹਾਂ, ਜਿਵੇਂ ਉਦੋਂ ਬੰਦੇ ਦੀ ਐਸਪੀਰੇਸ਼ਨ ਵੀ ਨਹੀਂ ਸੀ ਉਦਾਂ ਦੀ ਸੈੱਟ ਹੋ ਸਕਦੀ ਕਿ ਨਹੀਂ ਨਹੀਂ ਇੱਥੋਂ ਤੱਕ ਤਾਂ ਅਸੀਂ ਪਹੁੰਚ ਹੀ ਨਹੀਂ ਸਕਦੇ। ਹਾਂ ਹਾਂ, ਮਹਾ ਮਤਲਬ ਐਂ ਲੱਗਦਾ ਸੀ ਕਿ ਆਹ ਮਤਲਬ ਬਹੁਤ ਹੀ ਦੂਰ ਵਾਲੀ ਚੀਜ਼ ਆ, ਕਿਵੇਂ ਹੋ ਜੂ। ਹੁਣ ਇੱਕ ਪ੍ਰੋਸੈਸ ਫਿਰ ਵੀ ਨਜ਼ਰ ਆਉਂਦਾ ਕਿ ਜੇ ਇੱਦਾਂ ਕਰਕੇ ਗੱਲਾਂ ਉਦੋਂ ਤੱਕ ਪਹੁੰਚ ਜਾਂਦੇ। ਕਰੈਕਟ, ਪਰ ਉਦੋਂ ਨਹੀਂ ਸੀ ਹੈਗਾ। ਨਾ, ਬਟ ਫਿਰ ਵੀ ਫਿਰ ਵੀ ਤਾਂ ਹੀ ਤਾਂ ਐਕਚੁਅਲੀ ਆਪਾਂ ਬਹੁਤ ਹੀ ਹੌਲੀ ਜਾ ਰਹੇ ਆ ਤੇ ਜਾਣਾ ਆਪਾਂ ਵਾਵਾ ਹੀ ਹੈ ਬੜਾ ਜਾ। ਅੱਛਾ, ਮੈਨੂੰ ਲੱਗਿਆ ਆਪਾਂ ਨੇੜੇ ਤੇੜੇ ਜਾਣਾ ਕਿਤੇ। ਮੈਨੂੰ ਤਾਂ ਲੱਗਿਆ ਸ਼ਾਇਦ ਤੁਸੀਂ ਉਦਾਂ ਹੀ ਸਲੋ ਚਲਾਉਂਦੇ। ਨਹੀਂ ਮੈਂ ਤਾਂ ਦੱਸੋ ਅੱਜ ਨਹੀਂ, ਤੇ ਪਤਾ ਕਿੰਨੇ ਕੈਮਰਾ ਲੱਗੇ ਪੂਰੇ ਚੰਡੀਗੜ੍ਹ 'ਚ। ਨਹੀਂ ਨਹੀਂ ਤਾਂ ਮੋਹਾਲੀ ਆ ਗਿਆ। ਹਾਂ ਮੋਹਾਲੀ ਨਹੀਂ, ਮੋਹਾਲੀ ਵੀ ਲੱਗਣ ਲੱਗ ਗਿਆ। ਤੁਹਾਨੂੰ ਲੱਗਦਾ ਕਿ ਲੋਕ ਫੋਲੋ ਕਰਨਗੇ? ਕਰਨਾ ਚਾਹੀਦਾ ਵੈਸੇ, ਆਦਤ ਹੀ ਹੁੰਦੀ ਹੈ ਇਹ ਵੀ ਇੱਕ, ਚੰਡੀਗੜ੍ਹ ਦੇ ਲੋਕਾਂ ਨੂੰ ਪੈ ਗਈ ਹੈ। ਕਿੰਨੀ ਦੂਰ ਆ ਆਪਾਂ? ਅੱਛਾ, ਆਪਾਂ ਤਾਂ 100 ਮਿੰਟ ਦੂਰ ਆ। 100 ਮਿੰਟ ਨਹੀਂ, 35 ਮਿੰਟ ਹੋਈ। 100 ਮਿੰਟ ਆ ਲੈਟ ਵੀ ਬੜੀ ਲੰਮੀ ਹੁੰਦੀ ਹੈ। ਮੈਂ ਇੱਧਰ ਰਹਿਣਾ ਲਾਈਕ ਆ ਵਾਲਾ, ਹੁਣ ਆਪਾਂ ਮਤਲਬ ਇੱਧਰ ਮੁੜਾਂਗੇ, ਬਟ ਜੇ ਆਪਾਂ ਸਿੱਧਾ ਸਿੱਧਾ ਜਾਂਦੇ ਦੈਨ ਆ ਜਾਂਦਾ ਆ। ਹੀਰੋ ਹੋਮਸ ਨਹੀਂ ਹੈਗੇ? ਆਈ ਡੋਨਟ ਨੋ ਹੀਰੋ। ਤੁਹਾਨੂੰ ਹੀਰੋ ਹੋਮਸ ਦਾ ਨਹੀਂ ਪਤਾ? ਨਹੀਂ, ਅੱਧੀ ਇੰਡਸਟਰੀ ਤਾਂ ਇੱਥੇ ਰਹਿੰਦੀ ਹੈ। ਰੀਲੀ? ਮਤਲਬ ਕਾਫੀ ਆਰਟਿਸਟ ਰਹਿੰਦੇ ਆ। ਕੌਣ ਰਹਿੰਦਾ? ਉਹਦੇ ਨਾਲ ਪ੍ਰੀਮੀਅਮ ਪੂਰੇ ਅਪਾਰਟਮੈਂਟਸ, ਉਹਨਾਂ ਦਾ ਪਤਾ ਹੈ? ਤੁਹਾਨੂੰ ਉਹਨਾਂ ਦਾ ਵੀ ਨਹੀਂ ਪਤਾ, ਤੁਸੀਂ ਕਿੱਥੇ ਰਹਿੰਦੇ ਹੋ ਜਿਹੜਾ ਤੁਹਾਨੂੰ ਪਤਾ ਹੀ ਨਹੀਂ ਕੁਛ। ਕੌਣ ਰਹਿੰਦੇ ਇੱਥੇ ਪਹਿਲਾਂ ਉਹ ਤਾਂ ਦੱਸ ਦਿਓ ਮੈਨੂੰ। ਇੱਥੇ ਮੋਸਟਲੀ ਆਲ ਦਾ ਫੇਮਸ ਪੀਪਲ ਔਨ ਰੀਲਸ ਲਿਵ ਇਨ। ਫੇਮਸ ਪੀਪਲ ਔਨ ਰੀਲਸ? ਯਾ, ਪੰਜਾਬ ਦੇ ਜਿੰਨੇ ਵੀ ਰੀਲ ਸਟਾਰ ਨੇ ਸਾਰੇ ਇੱਥੇ ਰਹਿੰਦੇ। ਅੱਛਾ, ਜਿਹੜੀ ਪਰਲੀ ਵਾਲੀ ਬਿਲਡਿੰਗ ਹੈ ਨਾ, ਪੂਰਬਾ ਅਪਾਰਟਮੈਂਟਸ, ਉਹ ਤਾਂ ਸਿੱਧਾ ਹੈ ਨਾ? ਇੱਧਰ ਇੱਧਰ ਸਿੱਧਾ ਤਾਂ ਹੈ ਹੀ ਨਹੀਂ, ਕੰਧ 'ਚ ਵੱਜਣਾ। ਉਹ ਜਿਹੜੀ ਪੂਰਬਾ ਅਪਾਰਟਮੈਂਟਸ ਵਾਲੀ ਬਿਲਡਿੰਗ ਹੈ ਨਾ, ਉਹਦੇ 'ਚ ਤਾਂ ਬਹੁਤ ਜ਼ਿਆਦਾ ਹੀ ਗਾਹ ਪਿਆ ਹੋਇਆ। ਉਹਦੇ 'ਚ ਕੌਣ? ਉਹਦੇ 'ਚ ਵੀ ਮਤਲਬ ਬੇਸਿਕਲੀ ਸਟਰਗਲਿੰਗ ਆਰਟਿਸਟ ਜਿਹੜੇ ਹੁੰਦੇ ਨੇ, ਲਿਰਿਸਿਸਟ ਜਾਂ ਜਿਹੜੇ ਉਹ ਟਰਾਇੰਗ ਟੂ ਮੇਕ ਦ ਮਾਰਕ ਇਨ ਦ ਇੰਡਸਟਰੀ, ਮਤਲਬ ਇੱਥੇ ਆਪਣਾ ਉਹ ਕਰ ਰਿਹਾ ਹੈ, ਦੇ ਟਰਾਇੰਗ ਟੂ ਸਟਾਰਟ ਦੇਅਰ ਜਰਨੀ, ਉਹ ਮੋਸਟਲੀ ਰਹਿੰਦੇ ਆ। ਤੇ ਹੀਰੋ ਹੋਮਸ ਵਿੱਚ ਜਿਹੜੇ ਥੋੜ੍ਹੇ ਜਿਹੇ ਸਟੈਬਲਿਸ਼ਡ ਹੁੰਦੇ ਆ ਉਹ ਰਹਿੰਦੇ ਆ, ਕਿਉਂਕਿ ਦਿਸ ਇਹ ਥੋੜ੍ਹਾ ਮਹਿੰਗਾ ਹੈ। ਕਿਹੜਾ? ਅੱਛਾ, ਉਹ ਹੈ ਆ ਜਿਹੜਾ ਉੱਚਾ ਵਾਲਾ ਹੈ ਹੀਰੋ ਹੋਮਸ, ਇਹ ਥੋੜ੍ਹਾ ਉਹ ਰਿਹਾ ਹੀਰੋ।
ਇਹਦੇ ਤੇ ਲਿਖਿਆ ਤੇ ਔਰ ਜਿਹੜਾ ਪਿਛਲਾ ਵਾਲਾ ਹੈ ਪੂਰਬਾ ਇਹਦੇ ਵਿੱਚ ਯੈਲੋ ਯੈਲੋ ਹੈ ਜਿਹੜਾ ਤੇ ਹਾਂ ਬੇਸਿਕਲੀ ਜਿਹੜਾ ਸਰ ਸਕੂਲ ਵਾਂਗ ਲੱਗ ਰਿਹਾ ਹਾਂ ਐਟ ਨਹੀਂ ਨਹੀਂ ਯੈਲੋ ਯੈਲੋ ਨਹੀਂ ਆ ਆ ਆ ਜਿਹੜਾ ਇਹਦੇ ਲੰਮੀ ਬਿਲਡਿੰਗ ਹੈ ਹਾਂ ਉਹ ਹੈ ਪੂਰਬਾ ਇਹ ਹੈ ਦੋ ਤਿੰਨ ਕਿਸੇ ਰੀਲ ਸਟਾਰ ਨੂੰ ਜਾਣਦੇ ਨਹੀਂ ਨਾ ਤਾਂ ਮੈਨੂੰ ਕਿਵੇਂ ਪਤਾ ਹੋਊਗਾ ਨਹੀਂ ਮੈਂ ਦੱਸਣਾ ਤੁਹਾਨੂੰ ਇੱਥੇ ਨਹੀਂ ਨਹੀਂ ਇੱਥੇ ਦੂਜੇ ਬੰਦੇ ਵੀ ਰਹਿੰਦੇ ਰਹੇ ਲਾਈਕ ਹੈਪੀ ਰਾਏ ਕੋਟੀ ਕਾਫੀ ਬੰਦੇ ਮਤਲਬ ਦੋ ਤਿੰਨ ਸਾਲ ਤੱਕ ਇੱਥੇ ਰਹਿੰਦੇ ਰਹੇ ਆ ਮਤਲਬ ਬੇਸਿਕਲੀ ਜਿਹੜੇ ਅੱਜ ਇੰਡਸਟਰੀ 'ਚ ਵੱਡੇ ਬਣ ਗਏ ਆ ਨਾ ਕਿਉਂਕਿ ਇਹ ਬਿਲਡਿੰਗ ਬਹੁਤ ਪੁਰਾਣੀ ਉਹ ਸਾਰੇ ਪਹਿਲਾਂ ਇੱਥੇ ਰਹਿ ਕੇ ਗਏ ਆ ਫਿਰ ਜਦੋਂ ਉਹਨਾਂ ਨੇ ਨਾਮ ਕਮਾ ਲੈਂਦੇ ਫਿਰ ਉਹ ਉੱਧਰ ਸ਼ਿਫਟ ਹੋਮਲੈਂਡ ਚਲ ਜਾਂਦੇ ਇਹ ਵੀ ਇੱਕ ਟ੍ਰੈਜੈਕਟਰੀ ਹੈ ਸ਼ੋਅ ਤਾਂ ਨਾ ਹੀ ਹੋਣਾ ਚਾਹੀਦਾ ਹੀਰੋ ਹੋਮਸ ਟੂ ਹੋਮਲੈਂਡ ਨਹੀਂ ਅਸੀਂ ਕਿਉਂ ਉਹਨਾਂ ਦੀ ਫ੍ਰੀ ਦੀ ਮਾਰਕੀਟਿੰਗ ਕਰੀਏ ਮੇਰੇ ਨਾ ਉਹ ਮਤਲਬ ਜਦੋਂ ਕਹਿੰਦੇ ਲੈਫਟ ਲੈਫਟ ਜਾਣਾ ਜਾਂ ਰਾਈਟ ਜਾਣਾ ਫਿਰ ਮੈਂ ਕਨਫਿਊਜ਼ ਹੋ ਜਾਣਾ ਫਿਰ ਮੈਂ ਲਿਖ ਕੇ ਦੇਖਣਾ ਯਾਰ ਰਾਈਟ ਹੁੰਦਾ ਲੈਫਟ ਹੁੰਦਾ ਤੁਹਾਨੂੰ ਰਾਈਟ ਲੈਫਟ ਕਿਉਂ ਨਹੀਂ ਪਤਾ ਪਤਾ ਹਾਂ ਤੁਸੀਂ ਐਂ ਕਰਕੇ ਰਾਈਟ ਦੇਖਦੇ ਹੋ ਹਾਂ ਮੈਨੂੰ ਬਹੁਤ ਕਨਫਿਊਜ਼ਨ ਹੋ ਜਾਂਦੀ ਹੈ ਰਾਈਟ ਲੈਫਟ ਮੈਨੂੰ ਖੱਬੇ ਸੱਜੇ ਨਹੀਂ ਪਤਾ ਦਾਏ ਬਾਏ ਉਹ ਤਾਂ ਬਿਲਕੁਲ ਵੀ ਨਹੀਂ ਪਤਾ ਹੈਗਾ ਜਦਕਿ ਮੈਨੂੰ ਪਤਾ ਹੈ ਕਿ ਦਾਏ ਬਾਏ ਦਾ ਮਤਲਬ ਆਏ ਕਰੋ ਤਾਂ ਆ ਕੀ ਬਣਿਆ ਬੀ ਦੇ ਨਹੀਂ ਆ ਬੀ ਬਣਿਆ ਬਾਏ ਦਾਏ ਤੁਸੀਂ ਬਟ ਗੁੱਡ ਗੱਲ ਇਹ ਹੈ ਕਿ ਤੁਹਾਨੂੰ ਲਾਈਟ ਦੀ ਪ੍ਰੋਬਲਮ ਸੀ ਉਹ ਮੈਂ ਅਸੀਂ ਵੀ ਇਹਦੇ ਚ ਸੋਣੇ ਲੱਗਾ ਤੁਸੀਂ ਵਹਿ ਰਹੇ ਨਹੀਂ ਕਿਉਂ ਇਹ ਚੀਜ਼ ਕੁੜੀ ਮਿਲੀ ਨਹੀਂ ਲੱਭੀ ਨਹੀਂ ਮਿਲੀ ਨਹੀਂ ਲੱਭੀ ਨਹੀਂ ਮਤਲਬ ਹਜੇ ਮੇਰੀ ਏਜ ਵੀ ਨਹੀਂ ਹੈਗੀ ਇੰਨੀ ਵਿਆਹ ਵਾਲੀ ਤਾਂ ਨਹੀਂ ਹੈਗੀ ਅੱਛਾ ਕੀ ਏਜ ਹੈ ਤੁਹਾਡੀ ਯਾਰ ਤੁਸੀਂ ਕਿੰਨੇ ਡਾਇਰੈਕਟ ਸਵਾਲ ਪੁੱਛ ਰਹੇ ਮੇਰੀ ਏਜ ਹੈ 28 ਫਿਰ ਹੋਰ ਕਿੰਨੀ ਕੁ ਵਿਆਹ ਵਾਲੀ ਉਮਰ ਹੋ ਜੂਗੀ ਨਹੀਂ ਹੁਣ ਤੁਸੀਂ 21 ਜਾਂ 22 ਸਾਲ ਚ ਵਿਆਹ ਕਰਾ ਮੇਰਾ ਤਾਂ ਬਾਲ ਵਿਵਾਹੀ ਹੋ ਗਿਆ ਸੀ ਕਹਿ ਲਓ ਮੇਰਾ ਤਾਂ ਬਹੁਤ ਛੇਤੀ ਹੋ ਗਿਆ ਸੀ ਬਟ ਹੁਣ 28 ਸਾਲਾਂ ਤੱਕ ਵਿਆਹ ਨਹੀਂ ਕਰਾਉਂਗੀ ਮੇਰੇ ਭਰਾ ਦਾ ਵਿਆਹ ਹਜੇ ਹੁਣੇ ਹੋਇਆ ਲਾਈਕ 1.5 ਸਾਲ ਪਹਿਲਾਂ ਉਹ ਕਿੰਨੇ ਸਾਲ ਦੇ ਨੇ ਨਾਓ ਇਸ 30 ਤਾਂ 1.5 ਸਾਲ ਪਹਿਲਾਂ ਮਤਲਬ ਉਹਨਾਂ ਦੀ 28 ਚ ਹੋ ਗਏ ਸੀ ਵਿਆਹ ਤਾਂ ਮਤਲਬ ਤੁਹਾਡਾ ਇਸ ਵੇਲੇ ਹੋ ਜਾਣਾ ਚਾਹੀਦਾ ਸੀ ਇਹ ਜੇ ਮੇਰੀ ਮੰਮੀ ਨੇ ਦੇਖ ਲਿਆ ਨਾ ਤੇ ਸੱਚੀ ਮੰਮੀ ਹੁਣ ਮੰਮੀ ਡੇਲੀ ਫੋਨ ਕਰਦੇ ਆ ਨਾ ਲਾਈਕ ਜੇ ਮੈਂ ਮਤਲਬ ਹੁਣੇ ਮੰਮੀ ਦਾ ਮੈਂ ਕਾਲ ਲਾ ਲਾ ਨਾ ਮੰਮੀ ਨੂੰ ਤੇ ਮੰਮੀ ਨੇ ਮਤਲਬ ਕੁੜੀਆਂ ਦਿਖਾਉਣੀਆਂ ਨਹੀਂ ਨਹੀਂ ਕੁੜੀਆਂ ਨਹੀਂ ਦਿਖਾਉਣੀਆਂ ਮੰਮੀ ਨੇ ਪਹਿਲਾਂ 2 ਮਿੰਟ ਨੋਰਮਲ ਜੀ ਗੱਲ ਕਰਨੀ ਹਾਂ ਕੀ ਕਰ ਰਹੇ ਕੰਮ ਵਧੀਆ ਚੱਲ ਵਗੈਰਾ ਫਿਰ ਮੰਮੀ ਨੇ ਪਤਾ ਕਹਿਣਾ ਕੋਈ ਦੇਖ ਲੈ ਕੁੜੀ ਗਾਣਿਆਂ ਗੁਣਿਆਂ ਵਾਲੀ ਏਦਾਂ ਦੇ ਮੰਮੀ ਬੋਲਦੇ ਆ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਤੁਸੀਂ ਪੂਰਾ ਦਿਨ ਉਹਨਾਂ ਦੀ ਇੰਟਰਵਿਊ ਲੈਂਦੇ ਹੋ ਜਿਵੇਂ ਮੈਂ ਤੁਹਾਡੀ ਇੰਟਰਵਿਊ ਕੀਤੀ ਨਾ ਮੰਮੀ ਨੇ ਵੀ ਦੇਖੋ ਮੈਨੂੰ ਉਹ ਬੜੀ ਸੋਹਣੀ ਸੀ ਕੁੜੀ ਵਿਆਹੀ ਹੈ ਮੰਮੀ ਨੂੰ ਪਹਿਲਾਂ ਸਵਾਲ ਆਹੀ ਹੁੰਦਾ ਜਿਹਦੇ ਨਾਲ ਇੰਟਰਵਿਊ ਕਰ ਰਹਾ ਜਦੋਂ ਮੈਂ ਕਹਿੰਦਾ ਤਾਂ ਉਹਨੂੰ 10 ਸਾਲ ਹੋ ਗਏ ਵਿਆਹ ਨੂੰ ਮੈਂ ਕਹਿੰਦਾ ਉਹਦੇ ਬੱਚੇ ਵੀ ਨੇ ਮੰਮੀ ਕਹਿੰਦੀ ਹਾਂ ਤੁਹਾਡੀ ਜਿਹੜੀ ਆਪਾਂ ਇੰਟਰਵਿਊ ਕੀਤੀ ਸੀ ਨਾ ਉੱਥੇ ਵਾਲੀ ਆਈ ਥਿੰਕ ਵੇਅਰ ਯੂ ਵਰ ਵੇਅਰਿੰਗ ਵਾਈਟ ਵਾਲਾ ਜਿਹੜੀ ਤੁਸੀਂ ਆਪਣੇ ਵਿਆਹ ਵਾਲੀ ਗੱਲ ਕੀਤੀ ਜਿਹੜੀ ਬੜੀ ਉਹ ਦੇਖੀ ਤਾਂ ਰੀਲ ਤੇ ਕਿੰਨੀ ਵਾਰ ਹੋਈ ਤੁਸੀਂ ਆਪਣੇ ਵਿਆਹ ਦੀ ਸਟੋਰੀ ਸੁਣਾਈ ਤਾਂ ਫੁੱਲ ਉਦੋਂ 15-20 million ਹੋ ਗਈ ਹੈ ਪਤਾ ਨਹੀਂ ਯਾ ਸੋ ਮੈਨੀ ਪੀਪਲ ਸੋ ਇਟ ਤੇ ਉਹ ਜਿਹੜਾ ਸਾਡੇ ਚੈਨਲ ਦਾ ਮੋਸਟ ਵਿਊਡ ਇੰਟਰਵਿਊ ਹੈ ਨਾ ਇਟਸ ਦੈਟ ਇੰਟਰਵਿਊ ਜਿਹੜਾ ਆਪਾਂ ਪ੍ਰੀਮੀਅਮ ਨਹੀਂ ਕੀ ਉਹਨੂੰ ਕਹਿੰਦੇ ਆ ਪਰਫੈਕਟ ਪਿਕਚਰ ਚ ਕੀਤਾ ਸੀ ਅੱਛਾ ਓਕੇ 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 ਤੇ ਉਹ ਇੰਨਾ ਜ਼ਿਆਦਾ ਵਾਇਰਲ ਹੋਇਆ ਤੇ ਉਹ ਜਦੋਂ ਮੰਮੀ ਨੇ ਦੇਖਿਆ ਨਾ ਤੇ ਮੰਮੀ ਕਹਿੰਦੀ ਉਹ ਕੁੜੀ ਬੜੀ ਸੋਹਣੀ ਸੀ ਮੰਮੀ ਕਹਿੰਦੀ ਵਿਆਹੀ ਹੈ ਮੈਂ ਕਿਹਾ ਮੰਮੀ ਉਹਦੇ ਜਾਣ ਤੋਂ 10 ਸਾਲ ਹੋ ਗਏ ਮੰਮੀ ਕਹਿੰਦੇ ਲੱਗਦੀ ਹੋਈ ਨਹੀਂ ਮੈਂ ਕਿਹਾ ਮੰਮੀ ਤਾਂ ਹੀ ਤਾਂ ਫਿਲਮਾਂ 'ਚ ਨੇ ਔਰ ਲੱਗਾ ਕਿਵੇਂ ਜਦੋਂ ਮੈਨੂੰ ਕੋਈ ਕਹਿੰਦਾ ਨਾ ਤੁਸੀਂ ਵਿਆਹੀ ਹੋਈ ਨਹੀਂ ਲਾਤੀ ਮੈਂ ਕਿਹਾ ਹੁਣ ਮੈਂ ਕਿਵੇਂ ਲੱਗ ਕਿਵੇਂ ਜਾਵਾਂ ਮੈਂ ਵਿਆਹੀ ਹੋਈ ਲਾਈਕ ਮੈਂ ਉਹਨੂੰ ਕੀ ਕਰ ਲਾਂਗੀ ਤੁਹਾਨੂੰ ਲੱਗੇ ਕਿ ਆਹ ਵਿਆਹੀ ਹੋਈ ਆ ਨਹੀਂ ਪਰ ਐਦਾਂ ਯਾਰ ਜਿਹੜੇ ਇੰਡਸਟਰੀ 'ਚ ਕੰਮ ਕਰਦੇ ਐਜ਼ ਐਨ ਐਂਟਰਟੇਨਮੈਂਟ ਇੰਡਸਟਰੀ ਬਿਕੋਜ਼ ਇਟਸ ਪਾਰਟ ਆਫ देयर ਜੌਬ ਦੇ ਹੈਵ ਟੂ ਆਈ ਥਿੰਕ ਵਿਆਹੇ ਹੋਏ ਲੋਕਾਂ ਨੂੰ ਨਾ ਥੋੜਾ ਜਿਹਾ ਮੈਨੂੰ ਲੱਗਦਾ ਜਦੋਂ ਬੰਦੇ ਬਾਹਰ ਕੰਮ ਨਹੀਂ ਕਰਦੇ ਨਾ ਉਹਨਾਂ ਨੂੰ ਹਸਬੰਡ ਤੰਗ ਬਹੁਤ ਕਰਦੇ ਹੋਣੇ ਜਾਂ ਘਰ ਵਾਲੇ ਜਾਂ ਬੱਚੇ ਜਾਂ ਰਿਸਪੋਨਸਿਬਿਲਿਟੀ ਦੇ ਨਾਲ ਨਾ ਬੰਦਾ ਇੱਕਦਮ ਆਏ ਹੋ ਜਾਂਦਾ ਹੈ ਮੁਰਝਾਇਆ ਜਾਂਦਾ ਹੈ ਤੇ ਹੁੰਦਾ ਤਾਂ ਹੋਣਾ ਸੋ ਬੇਸਿਕਲੀ ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜਾ ਬੰਦਾ ਵਿਆਹ 'ਚ ਖੁਸ਼ ਹੋਏ ਨਾ ਉਹਨੂੰ ਦੇਖ ਕੇ ਨਹੀਂ ਲੱਗਦਾ ਕਿ ਉਹ ਵਿਆਹ ਜਿਹੜੇ ਬੰਦੇ ਤੇ ਰਿਸਪੋਨਸਿਬਿਲਿਟੀ ਬਹੁਤ ਜ਼ਿਆਦਾ ਹੋਵੇ ਵਿਆਹ ਦੀ ਨਿਭਾਉਣ ਦੀ ਲਾਈਕ ਨਿਭਾਉਣਾ ਇੱਕ ਰਿਸਪੋਨਸਿਬਿਲਿਟੀ ਜਾਂ ਫਿਰ ਜਦੋਂ ਖੁਸ਼ ਵੀ ਨਾ ਹੋਏ ਵਿਆਹ 'ਚ ਹਾਂ ਇਹ ਵੀ ਇੱਕ ਪਰਸਪੈਕਟਿਵ ਹੈ ਵੈਸੇ ਹਾਂ ਹੀ ਆ ਇਹ ਮੈਨੂੰ ਅੱਜ ਹੀ ਪਤਾ ਚੱਲਿਆ ਕਿਉਂਕਿ ਕਿਸੇ ਵੀ ਰਿਸ਼ਤੇ 'ਚ ਜਦੋਂ ਤੁਸੀਂ ਖੁਸ਼ ਹੁੰਦੇ ਹੋ ਤਾਂ ਤੁਹਾਨੂੰ ਬੋਝ ਨਹੀਂ ਲੱਗਦਾ ਜਦੋਂ ਤੁਹਾਨੂੰ ਬੋਝ ਲੱਗਦਾ ਨਹੀਂ ਆਏ ਤੁਹਾਨੂੰ ਦੇਖ ਕੇ ਨਹੀਂ ਲੱਗਦਾ ਕਿ ਤੁਸੀਂ ਬੋਝ 'ਚ ਹੋ ਜਾਂ ਦੁਖੀ ਹੋ ਯੂ ਆਰ ਹੈਪੀ
ਬੰਦਿਆਂ ਦੀ ਜਦੋਂ ਮਾੜੀ ਗਰਲਫ੍ਰੈਂਡਸ ਵੀ ਹੁੰਦੀ ਉਹ ਮਾੜੇ ਲੱਗਣ ਲੱਗ ਜਾਂਦੇ ਆ, ਸ਼ਰਾਬਾਂ 'ਚ ਪੈ ਜਾਂਦੇ ਆ, ਹੈ ਨਾ, ਦੁੱਖ ਕਿਤੇ ਨਾ ਕਿਤੇ, ਕਿਉਂਕਿ ਬੰਦਾ ਕਿਤੇ ਨਾ ਕਿਤੇ ਕੁਛ ਨਾ ਕੁਛ ਤਾਂ ਕਹਿ ਹੀ ਦਿੰਦਾ। ਉਦਾਂ ਮੈਂ ਦੇਖ ਕੇ ਵਿਆਹਿਆ ਲੱਗਣਾ, ਸੱਚੀ ਦੱਸਿਆ ਜੀ। ਫਿਰ ਹੁਣ ਉਹੀ ਗੱਲ ਹੈ ਨਾ ਕਿ ਤੁਸੀਂ ਕੁਛ ਲਾ ਦਿਓ, ਆ ਵੀ ਤਾਂ ਹੋ ਸਕਦਾ ਕਿ ਤੁਹਾਡੀ ਗਰਲਫ੍ਰੈਂਡ ਬਹੁਤ ਵਧੀਆ ਹੋਵੇ। ਹੋ ਸਕਦਾ ਹੈ, ਬਟ ਹੁਣ ਤੁਹਾਡੀ ਮੰਮੀ ਨੂੰ ਦੱਸਣਾ ਪੈਣਾ ਸਾਨੂੰ ਕਿ ਤੁਹਾਡੀ ਗਰਲਫ੍ਰੈਂਡ ਬਹੁਤ ਵਧੀਆ ਹੈ। ਮੰਮੀ ਨੂੰ ਇਸ ਬਾਰੇ ਕੁਛ ਨਹੀਂ ਪਤਾ, ਹੁਣ ਕੱਟਣਾ ਪੈਣਾ ਆਪਾਂ ਨੂੰ ਵਿੱਚੋਂ। ਮੰਮੀ ਨੂੰ ਦੱਸੋ ਕਿ ਤੁਹਾਡੀ ਗਰਲਫ੍ਰੈਂਡ ਵਧੀਆ। ਮੈਂ ਨਾ ਜਦੋਂ ਮਤਲਬ ਕਈ ਵਾਰ ਉਦੋਂ ਪਤਾ ਗੱਲਾਂ ਗੱਲਾਂ 'ਚ ਜਿਵੇਂ ਆਪਾਂ ਕਿਸੇ ਫੀਮੇਲ ਆਰਟਿਸਟ ਨਾਲ ਕਰ ਰਹੇ ਹਾਂ ਇੰਟਰਵਿਊ, ਤਾਂ ਮਾੜਾ ਮੋਟਾ ਬੰਦਾ ਹੈਲਦੀ ਫਲਟਿੰਗ ਕਰ ਲੈਂਦਾ, ਠੀਕ ਹੈ, ਕਰਦੇ ਨਾਲ ਦੀ ਉਹਨਾਂ ਕਮੈਂਟ, ਮਤਲਬ ਕਿ ਉੱਦਾਂ ਤਾਂ ਤੂੰ ਵਿਆਹਿਆ ਏ ਅਤੇ ਉੱਦਾਂ ਤੇਰੇ ਆਪਣੇ ਲੱਛਣ ਦੇਖ, ਫਿਰ ਫਿਰ ਮੈਨੂੰ ਕਮੈਂਟ ਕਰਦਾ ਮੈਂ ਨਹੀਂ ਵਿਆਹਿਆ ਹੈਗਾ, ਮੈਂ ਕਰ ਸਕਣਾ। ਵਿਆਹ ਨਾ ਬਹੁਤ, ਹੁਣ ਤੁਸੀਂ ਇਹ ਹੁਣ ਪੰਜਾਬ ਦਾ ਨਾ ਮੁੱਦਾ ਬਣ ਜਾਣਾ ਸਰਦਾਰ ਟੇਕਲਾ ਵਿਆਹ, ਇਹ ਤੱਕ ਅੰਦਰ ਦੀਆਂ ਗੱਲਾਂ ਸਰ, ਤੁਸੀਂ ਪਬਲਿਕ ਹੁਣ ਤੱਕ ਮੇਰੀ ਮੰਮੀ ਤੰਗ ਕਰ ਰਹੀ ਸੀ, ਹੁਣ ਸਾਰਿਆਂ ਨੇ ਕਰਨਾ। ਹਜੇ ਮੇਰੇ ਭਰਾ ਦਾ ਵਿਆਹ, ਮਤਲਬ ਹਜੇ ਮੇਰੇ ਭਰਾ ਦਾ ਵਿਆਹ ਹੋਏ ਨੂੰ 6 ਮਹੀਨੇ ਨਹੀਂ ਸਾਨੂੰ ਹੋਏ, ਅਤੇ ਮੰਮੀ ਮਤਲਬ ਕਿ ਹੁਣ ਐਤਕੀ ਸਿਆਲ ਤੇਰਾ ਕਰ ਹੀ ਦਿੰਦੇ ਆ, ਹੁਣ ਐਤਕੀ ਇਸ ਵਾਰ ਮੰਮੀ ਕਹਿ ਰਹੀ ਸੀ ਕਿ ਇੱਕ ਐਤਕੀ ਨਾ ਮੰਗਣੀ ਮੰਗਣੀ ਕਰ ਲੈਂਦੇ ਅਤੇ ਅਗਲੇ ਸਿਆਲਾਂ 'ਚ ਵਿਆਹ ਕਰ ਲਵਾਂਗੇ। ਮੈਂ ਕਿਹਾ ਨਹੀਂ ਨਹੀਂ ਤੁਸੀਂ ਇੰਨੀ ਫਿਕਰ ਨਾ ਕਰੋ। ਤੁਸੀਂ ਲਵ ਮੈਰਿਜ ਕਰਤੀ ਅਰੇਂਜ? ਕੋਈ ਇੱਦਾਂ ਤੈਅ ਨਹੀਂ ਕੀਤਾ, ਬਟ ਦੇਖੋ ਹੁਣ ਕੀ ਬਣਦਾ। ਮਤਲਬ ਲਵ ਵੀ ਕਰਨੀ, ਬਸ ਅਜੇ ਦੱਸਿਆ ਨਹੀਂ ਮੰਮੀ ਨੂੰ ਗਰਲਫ੍ਰੈਂਡ ਬਾਰੇ। ਲਵ ਤਾਂ ਬੈਸਟ ਹੀ ਹੈ ਨਾ, ਬਟ ਫਿਰ ਲੈਟ ਦ ਰਾਈਟ ਟਾਈਮ ਕਮ। ਮੈਂ ਸੁਣਿਆ ਕਿ ਆਹ ਵਾਲੀ ਰੋਡ 'ਤੇ ਕੋਈ ਢਾਬਾ ਹੈ ਜਿੱਥੇ ਬੈਸਟ ਫੂਡ ਮਿਲਦਾ, ਕਿ ਸਾਰੀ ਇੰਡਸਟਰੀ ਉੱਥੇ ਰੋਟੀ ਖਾਣਾ ਹੈ? ਸੱਚੀ ਮੈਨੂੰ ਦੱਸੋ। ਮੈਨੂੰ ਉਹੀ ਉਦਣ ਮੈਂ ਇੱਕ ਫਰੈਂਡ ਦੇ ਨਾਲ, ਜਿੱਦਾਂ ਆਪਾਂ ਇੱਥੇ ਦੂਜਾ ਸ਼ੂਟ ਕਰਨ ਜਾ ਰਹੇ ਸੀ ਨਾ, ਅਤੇ ਇੱਕ ਫਰੈਂਡ ਦੇ ਨਾਲ ਮੈਂ ਜਾ ਰਿਹਾ ਸੀ, ਅਤੇ ਉਹ ਉੱਥੇ ਉਸੇ ਢਾਬੇ 'ਚ ਰੁਕਿਆ, ਐਂਡ ਦੈਨ ਹੀ ਵਾਜ਼ ਲਾਈਕ ਇੱਥੇ ਸਾਰੇ ਐਮੀ ਵੀ ਆਉਂਦੇ ਆ, ਆਹ ਵੀ ਆਉਂਦੇ ਆ। ਰਾਜਾ ਢਾਬਾ ਉਹ ਇੱਧਰ ਥੋੜ੍ਹੀ ਆ, ਇਸ ਰੋਡ 'ਤੇ ਆ ਉਹ? ਨਹੀਂ ਨਹੀਂ, ਹਾਂ ਹਾਂ ਰਾਜਾ ਹੀ ਹੈ। ਨਹੀਂ, ਹਾਂਜੀ ਹਾਂਜੀ, ਮੈਂ ਬਹੁਤ ਜਾਂਦੀ ਹਾਂ ਲੁਧਿਆਣਾ ਹਾਈਵੇ ਦੇ ਅੱਗੇ, ਲੁਧਿਆਣਾ ਹਾਈਵੇ ਵਾਲੇ ਉੱਤੇ। ਨਹੀਂ ਨਹੀਂ, ਹਾਂਜੀ ਹਾਂਜੀ, ਸਾਡਾ ਸੈੱਟ ਹੈ ਜਿਹੜਾ ਘੜੂ ਹੈ, ਜਿਹੜਾ ਮੇਰਾ ਸੈੱਟ ਹੈ ਘੜੂ ਹੈ ਉਡਾਰੀਆਂ ਦਾ। ਅੱਛਾ, ਉਹ ਸੈੱਟ ਦੇ ਅੱਗੇ? ਨਹੀਂ ਨਹੀਂ, ਬਟ ਇੱਥੇ ਵੀ ਇੱਕ ਰਾਜਾ ਢਾਬਾ ਹੈਗਾ ਹੈ। ਇੱਥੇ ਵੀ ਹੈਗਾ? ਹਾਂ, ਕਿਉਂਕਿ ਉਹ ਮੈਨੂੰ ਉੱਥੇ ਲੈ ਕੇ ਗਿਆ ਸੀ, ਪਤਾ ਨਹੀਂ ਸ਼ਾਇਦ ਉਹਨੂੰ ਗਲਤੀ, ਮਤਲਬ ਮੇ ਬੀ ਬੰਦੇ ਦੂਜੇ 'ਤੇ ਜਾਂਦੇ ਹੋਣੇ ਆ ਜਿਹੜਾ ਤੁਸੀਂ ਕਹਿ ਰਹੇ ਹੋ, ਅਤੇ ਉਹਨੂੰ ਇੱਦਾਂ ਲੱਗਿਆ ਹੋਣਾ ਕਿ ਇਹਦੇ 'ਤੇ ਜਾਂਦੇ ਨੇ ਬਿਕੋਜ਼ ਨਾਮ ਸੇਮ ਹੈ ਨਾ, ਕਿਉਂਕਿ ਮੈਨੂੰ, ਬਟ ਰਾਜਾ ਢਾਬਾ ਵਾਲੀ ਗੱਲ ਉਹਨੇ ਮੈਨੂੰ ਦੱਸੀ ਸੀ ਕਿ ਰਾਜਾ ਢਾਬਾ ਹੈ। ਰਾਜੇ 'ਤੇ ਤਾਂ ਸਾਰੇ ਜਾਂਦੇ ਆ, ਉਹਨਾਂ ਦੀ ਉਹ ਦਾਲ ਆ ਨਾ, ਹਾਂ ਕੀ ਕਹਿੰਦੇ ਆ, ਇੱਥੇ ਉਹ ਚੱਲਦੇ ਆ ਦਾਲ ਮੱਖਣੀ, ਤਾਂ ਕਬੱਡੀ ਦਾ ਚੱਲਦੇ ਆ। ਤੁਸੀਂ ਕੀਤਾ ਕਦੇ ਅਟੈਂਡ? ਨਾ, ਮੈਂ ਆਪਣੀ ਕੀਤਾ। ਦੇਖੋ ਆਹ ਦੇਖੋ ਪਲੇਅਰ ਇੱਧਰ ਪ੍ਰੈਕਟਿਸ ਕਰਨ ਦੇ ਆ, ਇੱਧਰ ਪੈਟਰੋਲ ਪੰਪ ਤੇ? ਨਹੀਂ ਨਹੀਂ, ਉਹ ਪਿੱਛੇ ਪਾਰਕ ਸੀ। ਅੱਛਾ, ਮੈਂ ਕਿ ਪੈਟਰੋਲ ਪੰਪ ਤੇ ਕਿ ਪ੍ਰੈਕਟਿਸ ਕਰ ਰਹੇ? ਨਾਲ ਪਾਰਕ ਸੀ, ਕੀ ਕਰ ਰਹੇ ਯਾਰ? ਮੈਨੂੰ ਤਾਂ ਨਹੀਂ ਲੱਗਦਾ ਕਿ ਮੈਨੂੰ ਕਦੇ ਰਸਤੇ ਯਾਦ ਹੋ ਗਏ। ਮੈਨੂੰ ਤੁਸੀਂ ਹਿਸਾਬ ਲੈ ਲਓ, ਮੈਂ ਦਿੱਲੀ ਲਾਈਕ ਗ੍ਰੈਜੂਏਸ਼ਨ ਕੀਤੀ, ਮਾਸਟਰਸ ਕੀਤੀ, ਉਹਦੇ ਬਾਅਦ ਵੀ 1-2 ਸਾਲ ਰਿਹਾ, ਅਤੇ ਮੈਨੂੰ ਉੱਥੋਂ ਦਾ ਕੋਈ ਰਸਤਾ ਨਹੀਂ ਸੀ ਯਾਦ ਹੋਇਆ, ਅਤੇ ਹੁਣ ਮੈਨੂੰ ਮੋਹਾਲੀ 1.5 ਸਾਲ ਹੋ ਗਏ, ਮੈਨੂੰ ਕੋਈ ਰਸਤਾ ਨਹੀਂ ਯਾਦ ਹੋਇਆ। ਮੈਨੂੰ ਥੋੜ੍ਹੇ ਬਹੁਤੇ ਰਸਤੇ ਯਾਦ ਹੈ, ਪਰ ਬਹੁਤੇ ਨਹੀਂ। ਤੁਹਾਨੂੰ ਚੰਡੀਗੜ੍ਹ ਦੇ ਯਾਦ? ਚੰਡੀਗੜ੍ਹ ਦੇ ਤਾਂ ਯਾਦ ਹੁਣ ਹੋਣੇ ਆ। ਆਈ ਥਿੰਕ ਬੰਦਾ ਜਿੱਥੇ ਰਹਿੰਦਾ ਨਾ, ਲਾਈਕ ਜਿੱਥੇ ਜੰਮਿਆ ਹੁੰਦਾ ਹੈ, ਜਿੱਥੇ ਰੋਜ਼ ਜਾਣਾ ਹੁੰਦਾ ਨਾ, ਉਹੀ ਰਸਤੇ ਯਾਦ ਹੁੰਦੇ ਆ ਬਸ, ਉਹਦੇ ਇਲਾਵਾ ਹੋਰ ਕੋਈ ਰਸਤਾ ਨਹੀਂ ਯਾਦ ਹੁੰਦਾ। ਮੈਨੂੰ ਤੁਹਾਡੀ ਨਾ ਇਹ ਗੱਲ ਬੜੀ ਵਧੀਆ ਲੱਗਦੀ, ਲਾਈਕ ਮੈਂ 2 ਵਾਰ ਤੁਹਾਡੇ ਨਾਲ ਇੰਟਰਵਿਊ ਕੀਤਾ ਨਾ, ਮਤਲਬ ਸ਼ਾਇਦ ਹੁਣ ਤੁਹਾਨੂੰ ਇੱਦਾਂ ਲੱਗੇ ਕਿ ਮੈਂ ਕਹਿਣ ਲਈ ਕਹਿ ਰਿਹਾ ਵਾਂ, ਪਰ ਮੈਂ ਤੁਹਾਡੇ ਨਾਲ ਬਹੁਤ ਜ਼ਿਆਦਾ ਇੰਜੋਏ ਕਰਦਾ ਇੰਟਰਵਿਊ ਦਾ। ਰੀਜ਼ਨ ਮੈਂ ਤੁਹਾਨੂੰ ਉਹਦਾ ਦੱਸਣਾ। ਦੱਸੋ ਕਿ ਤੁਸੀਂ ਪਹਿਲਾਂ, ਅਸੀਂ ਇੱਥੇ ਸ਼ੂਟ ਕਰਨ ਦਾ ਸੋਚਿਆ ਸੀ ਗ੍ਰੈਂਡ ਰੋਮਾਨੀ, ਤੁਸੀਂ ਇੱਥੇ ਆਏ ਹੋ? ਇੱਥੇ ਆਏ ਹੋ ਤੁਸੀਂ ਵਿਆਹ 'ਤੇ ਆਏ ਹੋ ਕਦੇ? ਨਾ, ਮੈਂ ਇੱਥੇ ਅਸੀਂ ਸ਼ੂਟ ਕਰ ਰਹੇ ਸੀ, ਪਹਿਲਾਂ ਇਹਨਾਂ ਨਾਲ ਸਾਡੀ ਗੱਲ ਹੋ ਗਈ ਸੀ, ਬਟ ਫਿਰ ਇਹਨਾਂ ਦਾ ਕੋਈ ਬੁਕਿੰਗ ਆ ਗਈ ਸੀ, ਆਪਾਂ ਡੇਟ ਚੇਂਜ ਕਰਨੀ ਪੈਣੀ ਸੀ। ਮੈਂ ਕਿਹਾ ਨਹੀਂ, ਅਸੀਂ ਡੇਟ ਨਹੀਂ ਚੇਂਜ ਕਰਦੇ, ਆਰਟਿਸਟ ਮੁੱਕਰ ਜਾਂਦੇ ਬਾਅਦ 'ਚ। ਸੱਚੀ ਇੱਦਾਂ ਹੁੰਦਾ ਡੇਟ ਚੇਂਜ ਕਰਦੇ? ਹਾਂ, ਕਿਉਂਕਿ ਮਤਲਬ ਤੁਸੀਂ ਮੰਨੋਗੇ ਨਹੀਂ, ਐਕਚੁਅਲੀ ਬਹੁਤ ਪੈਕਡ ਸ਼ੈਡਿਊਲ ਹੁੰਦਾ ਹੈ। ਇੱਦਾਂ ਵੀ ਹੁੰਦਾ ਕਿ ਲਾਈਕ ਆਰਟਿਸਟ ਕਹੇ ਕਿ ਹਾਂਜੀ ਕੱਲ੍ਹ ਇੰਟਰਵਿਊ ਕਰ ਲੈਂਦੇ ਹਾਂ, ਬਟ ਕਈ ਵਾਰ ਮੈਨੂੰ ਇੱਦਾਂ ਹੁੰਦਾ ਕਿ ਜਦੋਂ ਕਿਸੇ ਬੰਦੇ ਦਾ ਇੰਟਰਵਿਊ ਕੀਤਾ ਤਾਂ ਫਿਰ ਫੁੱਲ ਤਿਆਰੀ ਦੇ ਨਾਲ ਕਰਨਾ ਚਾਹੀਦਾ, ਮੈਨੂੰ 1-2 ਦਿਨ ਵਿੱਚ ਹੋਣ, ਹਫ਼ਤਾ ਪਹਿਲਾਂ ਬਣਾ ਤਾਂ ਬੈਸਟ ਹੀ ਹੈ, ਅਤੇ ਉਹ ਬੰਦਾ ਕਈ ਵਾਰ ਤਿਆਰੀ 'ਤੇ ਟਾਈਮ ਲੈ ਲੈਂਦਾ। ਤੁਸੀਂ ਮੰਨੋਗੇ ਨਹੀਂ, ਵੱਡੇ ਵੱਡੇ ਪੰਜਾਬ ਦੇ ਵੱਡੇ ਵੱਡੇ ਸਟਾਰ ਦੇ ਮਤਲਬ ਕਿ ਹਾਂਜੀ ਕੱਲ੍ਹ ਕਰ ਲੈਂਦੇ ਇੰਟਰਵਿਊ, ਕੱਲ੍ਹ ਆ ਜਾਓ ਤੁਸੀਂ। ਮੈਂ ਕਿਹਾ ਨਹੀਂ, 2 ਕੁ ਦਿਨ ਬਾਅਦ ਕਰਨੇ ਆ ਤਿਆਰੀ ਕਰਕੇ, ਉਹਦੇ ਬਾਅਦ ਉਹ ਕਿੱਥੇ ਗਏ ਪਤਾ ਹੀ ਨਹੀਂ। ਬੰਦੇ ਦਾ ਟਾਈਮ ਕਦੇ ਕਦੇ ਨਹੀਂ, ਮਤਲਬ 1 ਦਿਨ ਇੱਕ ਆਰਟਿਸਟ ਸੀ, ਮਤਲਬ ਕਾਫੀ ਅੱਛਾ ਆਰਟਿਸਟ ਹੈ, ਵੱਡਾ ਆਰਟਿਸਟ ਹੈ,
ਮਿਊਜ਼ਿਕ ਆਰਟਿਸਟ ਮਤਲਬ ਹੀ ਇਜ਼ ਲਾਈਕ ਔਨ ਟੌਪ ਅਤੇ ਉਹਨਾਂ ਦੇ ਨਾਲ ਡੇਟ ਫਾਈਨਲ ਹੋ ਗਈ ਇੰਟਰਵਿਊ ਕਰਨਾ ਆਪਾਂ ਚੱਲੇ ਮੇਰਾ ਘਰੋਂ ਨਿਕਲ ਵੀ ਗਿਆ ਬਟ ਮੈਨੂੰ ਰਸਤੇ 'ਚ ਜਾਂਦੇ ਜਾਂਦੇ ਨਾ ਮੇਰਾ ਹੱਥ ਗੱਡੀ 'ਚ ਆ ਗਿਆ ਅਤੇ ਮਾੜੀ ਸੱਟ 'ਚ ਵੱਜ ਗਈ ਅਤੇ ਮੈਨੂੰ ਨਾ ਪੇਨ ਹੋ ਰਿਹਾ ਸੀ ਜ਼ਿਆਦਾ ਜੇ ਉੱਦਾਂ ਹੁੰਦਾ ਨਾ ਹੱਥ ਤੋਂ ਬੰਨ ਮੁੜ ਕੇ ਅਤੇ ਮੈਂ ਚੱਲ ਜਾਂਦਾ ਅਤੇ ਉਦੋਂ ਜਾਣਾ ਵੀ ਆਪਾਂ ਕਸੌਲੀ ਸੀ ਉੱਥੇ ਪਲੈਨ ਕੀਤਾ ਸੀ ਉਦੋਂ ਉੱਥੇ ਇੱਕ ਪ੍ਰੋਪਰਟੀ ਦੇਖੀ ਸੀ ਉੱਥੇ ਮਤਲਬ ਥੋੜ੍ਹਾ ਉੱਦਾਂ ਦਾ ਵਾਈਬ ਜਿਹੜਾ ਕਰ ਰਹੀ ਸੀ ਅਤੇ ਉਹ ਮੈਂ ਉਹਨਾਂ ਨੂੰ ਫੋਨ ਕੀਤਾ ਉਹ ਵੀ ਘਰੋਂ ਨਿਕਲ ਗਏ ਮਤਲਬ ਹਜੇ ਲਾ ਲਓ ਦੋ ਮਤਲਬ ਜ਼ਿਆਦਾ ਨਹੀਂ ਸਕਦੇ ਮੋਹਾਲੀ 'ਚ ਸਨ ਅਤੇ ਮੈਂ ਕਿਹਾ ਵੀ ਮੇਰਾ ਨਾ ਇੱਦਾਂ ਦਾ ਹੋ ਗਿਆ ਸੋ ਆਪਾਂ ਅੱਗੇ ਕਰਦੇ ਨਹੀਂ ਕਹਿੰਦੇ ਕੋਈ ਚੱਕਰ ਨਹੀਂ ਵੀਰੇ ਤੁਸੀਂ ਆਪਣਾ ਮਤਲਬ ਵੈਰੀ ਸਵੀਟ ਆਰਾਮ ਕਰੋ ਤੂੰ ਕਹਿੰਦੇ ਹਾਂ ਮੈਨੂੰ ਦੱਸ ਦਿਆ ਜੀ ਅਗਲੀ ਡੇਟ ਕਦੋਂ ਮੈਨੂੰ ਅਗਲੇ ਅਗਲੀ ਡੇਟ ਕੋਈ ਫੋਨ ਹੀ ਨਹੀਂ ਚੱਕਦੇ ਇੱਦਾਂ ਹੁੰਦਾ ਸੋ ਸਰਗੁਣ ਮੈਂ ਗੱਲ ਕਰ ਰਿਹਾ ਸੀ ਕਿ ਮੈਂ ਤੁਹਾਡੇ ਨਾਲ ਕਿਉਂ ਇੰਟਰਵਿਊ ਕਰਨਾ ਇੰਜੋਏ ਕਰਨਾ ਹਾਂਜੀ ਪਲੀਜ਼ ਉਹਦਾ ਕਾਰਨ ਇਹ ਹੈ ਕਿ ਉਹਦਾ ਕਾਰਨ ਇਹ ਹੈ ਕਿ ਨੋਰਮਲੀ ਇੱਦਾਂ ਹੁੰਦਾ ਤੁਸੀਂ ਕਿਸੇ ਨੂੰ ਸਵਾਲ ਪੁੱਛਦੇ ਹੋ ਅਤੇ ਆਰਟਿਸਟ ਵੀ ਜਿਵੇਂ ਇੱਕ ਲਾਈਨ 'ਚ ਦੋ ਲਾਈਨ 'ਚ ਜੋ ਮਤਲਬ ਉਹਦਾ ਉਹਦਾ ਜਵਾਬ ਨਹੀਂ ਹੁੰਦਾ ਉਹ ਤੋਂ ਵੱਡਾ ਸਵਾਲ ਹੁੰਦਾ ਮਤਲਬ ਉਹ ਚੱਟ ਚੁੱਪ ਹੋ ਜਾਂਦੇ ਪਰ ਤੁਹਾਨੂੰ ਸਵਾਲ ਪੁੱਛੇ ਤੁਸੀਂ ਪੂਰਾ ਉਹਦਾ ਲੰਮਾ ਚੌੜਾ ਵਧੀਆ ਜਵਾਬ ਦਿੰਦੇ ਹੋ ਚਾਰ ਸਾਲ ਲਾ ਕੇ ਬੋਲਣ ਦਾ ਸ਼ੌਂਕ ਕਰਨਾ ਮੈਨੂੰ ਅਤੇ ਦੂਜੀ ਚੀਜ਼ ਇਹ ਵੀ ਕਿ ਤੁਸੀਂ ਆਡੀਅੰਸ ਨੂੰ ਰਿਟੇਨ ਵੀ ਕਰ ਲੈਂਦੇ ਹੋ ਐਜ਼ ਇਨ ਜੇ ਤੁਸੀਂ ਬੋਲਦੇ ਹੋ ਨਾ ਪੀਪਲ ਲਾਈਕ ਟੂ ਲਿਸਨ ਜੋ ਮਤਲਬ ਜੋ ਕਿ ਯੂਟਿਊਬ ਦੇ ਐਨਾਲਿਟਿਕਸ ਦੱਸਦੇ ਆ ਕਿ ਜਦੋਂ ਇੱਕ ਮਤਲਬ ਇੱਦਾਂ ਦੇ ਵੀ ਇੰਟਰਵਿਊ ਨੇ ਇੱਕ ਘੰਟੇ ਦਾ ਇੰਟਰਵਿਊ ਹੈ ਆਰਟਿਸਟ ਨੇ ਸਟਾਰਟ ਕੀਤਾ ਅਤੇ ਉਹਦਾ ਵਾਚ ਟਾਈਮ ਆਇਆ 3 ਮਿੰਟ ਜੇ 30% ਹੋ ਜਾਏ ਨਾ ਉਸ ਤੋਂ ਬਾਅਦ ਹਿੱਟ ਹੈ ਵੀਡੀਓ ਪਰ ਤੁਹਾਡਾ ਪਰ ਤੁਸੀਂ ਹੋਲਡ ਕਰ ਲੈਂਦੇ ਬੰਦੇ ਨੂੰ ਕਿਉਂਕਿ ਤੁਸੀਂ ਜਿੰਨਾ ਮਤਲਬ ਬਿਲਕੁਲ ਜਿਹਨੂੰ ਕਹਿੰਦੇ ਰੈਲੇਵੈਂਟ ਜਵਾਬ ਦਿੰਦੇ ਹੋ ਕਿ ਜਿਵੇਂ ਮੈਂ ਕੋਈ ਸਵਾਲ ਕੀਤਾ ਨਾਲ ਦੀ ਨਾਲ ਉਹਦਾ ਕ੍ਰਿਸਪੀ ਜਿਹਾ ਆਨਸਰ ਵਿਦ ਐਗਜ਼ਾਮਪਲ ਵਿਦ ਹੈਵ ਅ ਗੁੱਡ ਇੰਟਰਵਿਊ ਵਿਦ ਯਾ ਇੰਟਰਵਿਊਈ ਯਾ ਵਿਦ ਅ ਗੁੱਡ ਸਟੋਰੀ ਸੋ ਦੈਟਸ ਵਾਈ ਆਪਣੇ YouTube ਚੈਨਲ ਤੇ ਇੰਟਰਵਿਊਸ ਕਰਨੇ ਪੈਣੇ ਮੇਰੀ ਗੱਲ ਸੁਣੋ ਤੁਸੀਂ ਇਹ ਗੱਲ ਤੁਹਾਨੂੰ ਪਹਿਲਾਂ ਕਿਸੇ ਨੇ ਕਹੀ ਹੈ ਕਿ ਮੈਂ ਵਧੀਆ ਇੰਟਰਵਿਊ ਕਰਦੀ ਹਾਂ ਹਾਂ ਨਹੀਂ ਬਟ ਰੀਸ ਐਕਚੁਅਲੀ ਮੈਂ ਇੰਟਰਵਿਊ ਸਿਰਫ ਆ ਫਿਲਮਾਂ ਦੇ ਟਾਈਮ ਤੇ ਹੀ ਕਰਦੀ ਸੀ ਹਾਂ ਮੈਂ ਮੁੰਬਈ ਤਾਂ ਬਿਲਕੁਲ ਹੀ ਬੰਦ ਕਰਤੇ ਸੀ ਇੰਟਰਵਿਊਸ ਬਿਕੋਜ਼ ਵਾਟਐਵਰ ਮੈਨੂੰ ਬੋਲਣਾ ਕਿ ਕਿਆ ਕੀ ਬੋਲੀ ਜਾਵਾਂ ਮੈਂ ਹੁਣ ਮੈਂ ਇਸ ਫਿਲਮ ਦੇ ਟਾਈਮ ਤੇ ਮੈਂ ਸੋਚਿਆ ਕਿ ਨਹੀਂ ਯਾਰ ਆ ਫਿਲਮ ਪੈਨ ਇੰਡੀਆ ਫਿਲਮ ਆ ਮਤਲਬ ਵਿੱਚ ਸਾਰਿਆਂ ਨੂੰ ਸਮਝ ਆਊਗੀ ਫਿਲਮ ਤਾਂ ਮੈਂ ਮੁੰਬਈ ਵੀ ਇਸ ਵਾਰੀ ਇੰਟਰਵਿਊਸ ਵਗੈਰਾ ਕੀਤੇ ਤਾਂ ਹੀ ਮੇਰਾ ਤਾਂ 10 ਦਿਨ ਹੋ ਗਏ ਮੈਨੂੰ ਪ੍ਰੋਮੋਸ਼ਨ ਕਰਦੀ ਨੂੰ ਹੁਣ ਸੋ ਇਸ ਮੈਂ ਹੁਣੇ ਕੱਲ੍ਹ ਪਰਸੋਂ ਇੱਕ ਇੰਟਰਵਿਊ ਦੇ ਕੇ ਆਈ ਹਾਂ ਜਿਹੜੀ ਔਨਲਾਈਨ ਆਈ ਹੈ ਬੰਬੇ ਹਾਂਜੀ ਕਿਹੜਾ ਵਾਲਾ ਸਿਧਾਰਥ ਕਨਨ ਦੀ ਇੰਟਰਵਿਊ ਸੀ ਜਿਵੇਂ ਤੁਸੀਂ ਦੇਖੀ ਹੈ ਨਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਮੈਨੂੰ ਉਸ ਇੰਟਰਵਿਊ ਦੇ ਇੰਨੇ ਕਾਲ ਆ ਗਏ ਜਿੰਨੇ ਮੈਨੂੰ ਪਤਾ ਨਹੀਂ ਮੇਰੇ ਕਿਸੇ ਕੰਮ ਦੇ ਨਾ ਆਏ ਹੋਣ ਤੁਸੀਂ ਸਾਡੇ ਮੁੰਡੇ ਦਾ ਤੇ ਮੰਮੀ ਕਹਿੰਦੇ ਨੇ ਸਾਰੇ ਕਹਿੰਦੇ ਉਹਨੇ ਤੇ ਲੱਭੀ ਹੋਈ ਹੈ ਉਹਨੇ ਤੇ ਬਸ ਸਿੱਧਾ ਘਰੇ ਆਉਣਾ ਲੈ ਕੇ ਤੈਨੂੰ ਬਸ ਇਹ ਕਹਿਣਾ ਕਿ ਪਾਣੀ ਬਾਹਰ ਬੰਨੇ ਦੀ ਮਾਏ ਬੰਨਾ ਬੰਨੀ ਬਾਹਰ ਖੜੇ ਬਟ ਮੰਮੀ ਮੰਨਦੇ ਨੀ ਆਪਾਂ ਮੰਮੀ ਨੂੰ ਫੋਨ ਕਰ ਰਹੇ ਹਾਂ ਜੇ ਮੰਮੀ ਚੁੱਕ ਲੈਣ ਤੇ ਪਾਪਾ ਦੇ ਕੋਲ ਐਕਚੁਅਲੀ ਫੋਨ ਹੁੰਦਾ ਨਾ ਪਾਪਾ ਹੀ ਚੱਕਦੇ ਆ ਫਿਰ ਮੰਮੀ ਨਾਲ ਗੱਲ ਕਰਦੇ ਮੇਰੀ ਮੰਮੀ ਇਹਨਾਂ ਚੀਜ਼ਾਂ ਤੋਂ ਬਹੁਤ ਨਹੀਂ ਰੱਖਦੇ ਫੋਨ
ਮੰਮੀ ਬਾਹਰ ਮੈਂ ਸ਼ੂਟ ਤੇ ਆ ਮੇਰੇ ਨਾਲ ਦੇਖੋ ਕੌਣ ਹੈ ਪਛਾਣੋ ਪਹਿਲਾਂ ਕੌਣ ਹੈ ਮੈਂ ਨਾ ਸ਼ੂ ਇੰਟਰਵਿਊ ਸ਼ੂਟ ਕਰ ਰਿਹਾ ਆ ਇੱਕ ਸੈਕਿੰਡ ਸਤਿ ਸ਼੍ਰੀ ਅਕਾਲ ਆਂਟੀ ਆਂਟੀ ਨੂੰ ਪਤਾ ਕੀ ਲੱਗਣ ਲੱਗ ਪਿਆ ਉਹਨਾਂ ਨੇ ਪਛਾਣਨਾ ਹੈ ਨਹੀਂ ਉਹਨਾਂ ਨੇ ਲੱਗਣਾ ਆ ਕਿਹੜੀ ਕੁੜੀ ਦੇ ਲੱਗ ਗਈ ਮੈਨੂੰ ਇੱਕ ਸੈਕਿੰਡ ਮੰਮੀ ਕਿਵੇਂ ਹੈ ਕੁੜੀ ਸੋਹਣੀ ਹੈ ਮੰਮੀ ਨੇ ਵਿਖਾ ਦਿੱਤੀ ਸੀ ਅਰੇ ਹੁਣੇ ਤਾਂ ਦਿਖਾਈ ਹੈ ਇਹ ਰੁਕੋ ਇੱਕ ਸੈਕਿੰਡ ਆ ਦੇਖੋ ਦੇਖ ਲਈ ਹੈ ਆਂਟੀ ਲੱਗਣਾ ਤੁਸੀਂ ਕੋਈ ਲੱਗ ਸਕੇ ਇਹ ਇੱਥੋਂ ਦੀ ਹੈ ਚੰਡੀਗੜ੍ਹ ਦੀ ਹੋਈ ਹੈ ਇਹ ਕਹਿ ਰਹੇ ਨੇ ਕਿ ਮੈਂ ਕੋਈ ਕੁੜੀ ਲੱਭਾਂ ਤੇਰੇ ਲਈ ਲੰਬੀ ਹੋਵੇ ਕਿੰਨੀ ਕੁ ਲੰਬੀ ਆਂਟੀ ਕੰਮ ਵੀ ਕਰਦੀ ਹੋਵੇ ਆਈ ਲਵ ਇਟ ਹੋਰ ਕੋਈ ਡਿਮਾਂਡ ਸੋਹਣੀ ਜਵਾਨ ਲੰਬੀ ਪੜ੍ਹੀ ਲਿਖੀ ਨੌਕਰੀ ਨੌਕਰੀ ਕਰਦੀ ਹੋਵੇ ਓਕੇ ਠੀਕ ਹੈ ਆਂਟੀ ਇਹੋ ਜਿਹਾ ਤਾਂ ਬਹੁਤ ਮਿਲ ਜਾਣਗੀਆਂ ਆਂਟੀ ਮੈਂ ਵੀ ਇਹਨੂੰ ਕਹਿਤਾ ਮੈਂ ਕਿਹਾ ਇਸ ਉਮਰ ਤੋਂ ਬਾਅਦ ਨਾ ਵਿਆਹ ਵਿਊਹ ਹੁੰਦੇ ਨੀ ਹੁਣੇ ਹੀ ਕਰਾ ਲਓ ਜਿਹੜਾ ਕਰਾਉਣਾ ਕਹਿੰਦੇ ਅਗਲੇ ਸਿਆਲ ਵਿਆਹ ਕਰਾਉਣਾ ਮੈਂ ਕਿਹਾ ਨਾ ਆਹ ਸਿਆਲ ਵਿਆਹ ਕਰਾਓ ਇਹ ਸਿਆਲ ਮੰਗਣੀ ਕਰਨੀ ਆਹ ਕੀ ਗੱਲ ਹੋਈ ਵਿਆਹ ਕਰਨਾ ਝੱਟ ਮੰਗਣੀ ਪੱਟ ਵਿਆਹ ਆਂਟੀ ਵੈਸੇ ਇੰਨੇ ਕੁੜੀ ਲੱਭੀ ਹੋਈ ਆ ਤੁਹਾਨੂੰ ਦੱਸ ਨੀ ਰਿਹਾ ਇਹਨੂੰ ਕਹੋ ਕਿ ਪੁੱਤ ਕੋਈ ਗੱਲ ਨੀ ਜਿਹੜੀ ਵੀ ਕੁੜੀ ਆ ਮੈਂ ਓਕੇ ਕਹੂੰਗੀ ਹੁਣ ਕਿੱਥੇ ਜਾਣਾ ਸ਼ੀਸ਼ਾ ਤਾਂ ਬੰਨਣਾ ਨੀ ਜਾਣਾ ਕਿੱਥੇ ਤੁਸੀਂ ਸਰ ਇੱਥੇ ਐਨ ਕੇ ਫਿਲਮ ਸਿਟੀ ਜਾਣਾ ਹੈ ਸ਼ੂਟ ਚੱਲਣ ਦੇ ਇੱਧਰ ਹੀ ਜਾਣਾ ਅੱਗੇ ਨਹੀਂ ਜਾਣਾ ਹੈਗਾ ਤੁਹਾਨੂੰ ਉੱਦਾਂ ਇੱਦਾਂ ਆਉਂਦੇ ਜਾਂਦੇ ਪਛਾਣ ਮਤਲਬ ਜਿਵੇਂ ਜਦੋਂ ਜਾ ਰਹੇ ਹੁੰਦੇ ਰੋਡ 'ਤੇ ਤਾਂ ਪਛਾਣ ਮਤਲਬ ਕੋਈ ਪਛਾਣ ਪਛਾਣ ਤਾਂ ਓਬਵੀਅਸਲੀ ਲੈਂਦੇ ਆ ਪਰ ਕਈ ਇੱਦਾਂ ਹੋਇਆ ਵੀ ਇੱਥੇ ਜਿਵੇਂ ਰੋਡ 'ਤੇ ਗੱਲਬਾਤ ਹੋਈ ਹੋਵੇ ਕਿਸੇ ਨਾਲ ਹਾਂ ਮਤਲਬ ਬੱਚੇ ਬੱਚੇ ਗੱਡੀਆਂ 'ਚੋਂ ਹਾਏ ਹੈਲੋ ਤਰੂ ਸਾਰਾ ਕੁਛ ਆਉਂਦਾ ਰਹਿੰਦਾ ਹੁਣ ਤੁਸੀਂ ਮੰਮੀ ਨੂੰ ਨਾ ਉਹ ਕਰਕੇ ਬਸ ਇੱਕ ਤੀਲੀ ਛੱਡ ਦਿੱਤੀ ਹੈ ਧੱਕ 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 ਹੁੰਦੇ ਰਹਿਣਾ ਹਾਂ ਹੁਣ ਮੰਮੀ ਮੰਮੀ ਦੇ ਵਿੱਚ ਕਾਲ ਆਈ ਹੋਣੀ ਆ ਜੇ ਆਪਾਂ ਨਾ ਵੀ ਕਰਦੇ ਨਾ ਗੱਲ ਮੰਮੀ ਨੇ ਫਿਰ ਆਪੇ ਸ਼ੁਰੂ ਹੋ ਜਾਣਾ ਸੀ ਬਸ ਮੰਮੀ ਨੂੰ ਤਾਂ ਬੰਦਾ ਚਾਹੀਦਾ ਜਿਵੇਂ ਉਹ ਕਹਿੰਦੇ ਕਿ ਦੁੱਖ ਧੀਰਜ ਪੇ ਹੱਥ ਲਗਾ ਦਿਆ ਸੋ ਹਜੇ ਤੁਸੀਂ ਪੰਜਾਬ 'ਚ ਆ ਕੇ ਕੋਈ ਇੰਟਰਵਿਊ ਨਹੀਂ ਕੀਤਾ ਉੱਥੇ ਹੀ ਕਰਕੇ ਆਇਓ ਹਨਾ ਹਾਂ ਪੰਜਾਬ 'ਚ ਆਈ ਥਿੰਕ ਸਾਡਾ ਪਹਿਲਾ ਇੰਟਰਵਿਊ ਫਸਟ ਕੈਮਰਾ ਇਜ਼ ਟੂ ਹੌਟ ਇਹ ਹੋ ਜਾਏਗਾ ਇਸੇ ਕ੍ਰੋਸ ਕਰ ਲਿਆ ਬਨੂੜ ਵੈਸੇ ਮੈਂ ਬਹੁਤ ਕੀ ਕਰਨਾ ਜਦੋਂ ਮੈਂ ਉਡਾਰੀਆਂ ਦੇ ਲਈ ਸੈੱਟ ਲਾਉਣਾ ਸੀ ਪਹਿਲਾਂ ਮੈਂ ਬਨੂੜ 'ਚ ਸਾਰੇ ਸ਼ੈੱਡ ਦੇਖੇ ਸੀ ਉਹੀ ਤਾਂ ਮੈਂ ਕਹਿ ਰਿਹਾ ਵੀ ਤੁਸੀਂ ਦੇਖੇ ਹੀ ਹੋਏ ਉਦੋਂ ਮੈਂ ਸ਼ੈੱਡ ਦੇਖੇ ਸੀ ਹਾਂ ਬਟ ਮੈਂ ਮਤਲਬ ਆਹ ਸਟੂਡੀਓ ਨਹੀਂ ਦੇਖਿਆ ਮੈਂ ਸ਼ੈੱਡ ਸਾਰੇ ਦੇਖੇ ਸੀ ਸ਼ੈੱਡ ਕਿੱਦਾਂ ਲਾਈਕ ਆਹ ਜਿਹੜੀ ਸ਼ੈੱਡ ਅੱਛਾ ਬੇਸਿਕਲੀ ਜੋ ਉਹਦੇ ਅੰਦਰ ਕਿਤੇ ਲਾ ਸਕਣੇ ਆ ਉੱਥੇ ਵੀ ਹੈਗਾ ਇਦਾਂ ਦਾ ਸ਼ੈੱਡ ਜਿਹਾ ਬਣਿਆ ਹੋਇਆ ਫਿਰ ਹੁਣ ਤੁਹਾਡਾ ਉਡਾਰੀਆਂ ਦਾ ਸੈੱਟ ਕਿੱਥੇ ਲੱਗਾ ਕੜੂਆ
ਪੂਰਾ ਸਾਰਾ ਕੁਝ ਉੱਥੇ ਹੀ ਹੁੰਦਾ ਹੈ ਘਰ ਪੁਰ ਸਾਰਾ ਕੁਝ ਉਹ ਵੱਡਾ ਸੈੱਟ ਹੋਏਗਾ ਸਾਨੂੰ ਤਾਂ ਬੁਲਾਇਆ ਹੀ ਨਹੀਂ ਤੁਸੀਂ ਕਦੇ ਪਲੀਜ਼ ਆ ਕੇ ਦੇਖੋ ਸਾਡਾ ਤਾਂ ਇੱਕ ਸਪੈਸ਼ਲ ਸ਼ੋਅ ਵੀ ਹੈਗਾ ਸਰਦਾਰ ਔਨ ਸੈੱਟ ਤੁਸੀਂ ਉਹਨੂੰ ਜਾਣਾ ਚਾਹੀਦਾ ਉੱਥੇ ਭਾਈ ਅਸੀਂ ਸਿਰਫ ਇਨਵੀਟੇਸ਼ਨ ਤੇ ਜਾਂਦੇ ਆ ਲਓ ਇਨਵਾਈਟ ਕਰਤਾ ਚਲੋ ਅਸੀਂ ਤੁਹਾਡੇ ਸੈੱਟ ਤੇ ਆਵਾਂਗੇ ਫਿਰ ਸਾਰਾ ਤੁਹਾਡਾ ਕਵਰ ਕਰਾਂਗੇ ਬਟ ਤੁਸੀਂ ਉੱਥੇ ਉਦੋਂ ਹੋਣੇ ਚਾਹੀਦੇ ਹੋ ਜਦੋਂ ਅਸੀਂ ਆਵਾਂਗੇ ਤੁਸੀਂ ਕਿੰਨਾ ਕਿੰਨੇ ਦਿਨਾਂ ਬਾਅਦ ਜਾਂਦੇ ਹੋ ਜਿਵੇਂ ਅੱਜ ਮੈਂ ਤੁਹਾਡਾ ਇੰਟਰਵਿਊ ਖਤਮ ਕਰਕੇ ਜਾਊਂਗੀ ਉੱਥੇ ਅੱਛਾ ਸੋ ਉਹ ਕੀ ਸਾਰਾ ਦਿਨ ਸ਼ੂਟ ਚੱਲਦਾ ਰਹਿੰਦਾ ਹੈ ਹਾਂ ਲਾਈਕ ਨਾਰਮਲ ਹੋਰ ਸੁਣਾਓ ਕੋਈ ਗੱਲਬਾਤ ਇੰਨੀਆਂ ਗੱਲਾਂ ਤਾਂ ਤੁਹਾਨੂੰ ਸੁਣਾਤੀਆਂ ਜਵਾਬ ਦੇ ਕੇ ਗਰਮੀ ਗੱਡੀ ਗੱਡੀ ਚ ਹੋਗੀ ਜ਼ਿਆਦਾ ਗਰਮੀ ਉੱਥੋਂ ਤੁਸੀਂ ਅੱਜ ਕੋਸਟਿਊਮ ਵੀ ਯੈਲੋ ਪਾ ਕੇ ਆਇਓ ਨਾ ਮਸਟਰਡ ਉਹਦੇ ਨਾਲ ਕੋਈ ਗਰਮੀ ਦਾ ਲੈਣਾ ਦੇਣਾ ਨਹੀਂ ਹੈਗਾ ਏ ਉਹ ਹੀਟ ਵੀ ਛੱਡਦਾ ਕੋਸਟਿਊਮ ਮੈਂ ਨਾ ਨਾਰਮਲੀ ਜਿਹੜੇ ਵੀ ਬੰਦੇ ਦਾ ਇੰਟਰਵਿਊ ਕਰਦਾ ਮੇਰੀ ਮੋਸਟਲੀ ਮੋਸਟ ਕੇਸਿਸ ਵਿੱਚ ਉਹਨਾਂ ਨਾਲ ਟ੍ਰੇਨਿੰਗ ਹੋ ਜਾਂਦੀ ਹੁੰਦੀ ਹੈ ਮਤਲਬ ਵਿਦਆਊਟ ਪਲੈਨਿੰਗ ਅੱਜ ਥੋੜ੍ਹੀ ਜਿਹੀ ਲਾਈਕ ਲਿਟਲ ਬਿਟ ਹੋਈ ਹੈ ਨਾਟ ਲਾਈਕ ਲਿਟਲ ਬਿਟ ਵੀ ਨਹੀਂ ਹੋਈ ਨਹੀਂ ਲਾਈਕ ਇਟਸ ਕਾਈਂਡ ਆਫ ਸੇਮ ਸ਼ੇਡ ਆਈ ਮੀਨ ਤੁਹਾਡਾ ਤੇ ਮੇਰੀ ਜੈਕਟ ਇਜ਼ ਲਿਟਲ ਆਫ ਦਾ ਸੇਮ ਸ਼ੇਡ ਉਦਾਂ ਪਹਿਲਾਂ ਮੈਂ ਇੱਦਾਂ ਦੀ ਪੱਗ ਬੰਨ ਕੇ ਆ ਰਿਹਾ ਸੀ ਮੰਨੋਗੇ ਨਹੀਂ ਵੀ ਸੱਚੀ ਬੰਨ ਕੇ ਆ ਰਹੇ ਬਟ ਫਿਰ ਮੈਂ ਜਿਹੜਾ ਲਾਸਟ ਇੰਟਰਵਿਊ ਕੀਤਾ ਸੀ ਸ਼ਿਪਰਾ ਗੋਲ ਦੇ ਨਾਲ ਮੈਂ ਉਹਦੇ 'ਚੋਂ ਪੱਗ ਬੰਨੀ ਸੀ ਫਿਰ ਮੈਂ ਕਿਹਾ ਹੁਣ ਮੈਂ ਅੱਜ ਦੁਬਾਰਾ ਨਹੀਂ ਮੰਨਣਾ ਮੈਨੂੰ ਕੀ ਪਤਾ ਸੀ ਹਾਲਾਂਕਿ ਉਦਣ ਉਹ ਜਿਹੜੀ ਪੱਗ ਅੱਜ ਮੈਂ ਬੰਨੀ ਸ਼ੀ ਵਾਜ਼ ਵੇਅਰਿੰਗ ਦਾ ਸੇਮ ਕਲਰ ਦਾ ਸੂਟ ਇਹ ਮੈਨੂੰ ਉੱਧਰ ਬੰਨਣੀ ਚਾਹੀਦੀ ਉਹ ਮੈਨੂੰ ਅੱਜ ਥੋੜ੍ਹੀ ਜਿਹੀ ਪਲੈਨਿੰਗ ਗੜਬੜ ਹੋ ਰਹੀ ਆ ਸਿਸਟਮ ਡਿਫਾਲਟ ਹੁਣ ਮੈਨੂੰ ਇੱਦਾਂ ਪਹਿਲਾਂ ਹੀ ਆਰਟਿਸਟ ਨੂੰ ਪੁੱਛਣਾ ਚਾਹੀਦਾ ਵੀ ਕਿਹੜੇ ਕਲਰ ਦੇ ਬਾਹਰ ਨਾਲ ਆਪਾਂ ਮੈਚ ਕਰਾਂਗੇ ਮਤਲਬ ਲੋਕ ਸਾਡੇ ਕਮੈਂਟ ਵੀ ਬਹੁਤ ਕਰਦੇ ਹੁੰਦੇ ਸੀ ਕਿ ਸਰਦਾਰ ਮੈਚ ਕਰਕੇ ਆ ਜਾਂਦਾ ਮਤਲਬ ਦੇਵਲੇ ਕਿ ਅਸੀਂ ਜਾਣ ਬੁੱਝ ਕੇ ਕਰਕੇ ਆਉਂਦੇ ਹਾਂ ਅੱਛਾ ਪਰ ਉਹਨਾਂ ਨੂੰ ਪਤਾ ਨਹੀਂ ਸੀ ਵੀ ਸਾਡੀ ਬਟ ਫਿਰ ਤੁਹਾਨੂੰ ਉੱਥੇ ਹੀ ਆਇਆ ਪਸੰਦ ਹੈਲੋ ਸਤਿ ਸ਼੍ਰੀ ਅਕਾਲ ਜੀ ਮੈਂ ਸਰਗੁਣ ਮਹਿਤਾ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਸਰਦਾਰ ਸਟੇਕ ਚੈਨਲ ਸਰਦਾਰ ਸਟੇਕ ਚੈਨਲ ਆਹ ਬੋਲਣਾ ਬਹੁਤ ਔਖਾ ਓਕੇ ਪਰ ਫਿਰ ਵੀ ਤੁਸੀਂ ਬੋਲ ਰਿਹਾ ਸੋ ਬਹੁਤ ਬਹੁਤ ਸ਼ੁਕਰੀਆ